ਸਿਰਵਾਰ ਨੇ
बदले आपा वार देने साग पत खाना ते टकाना विच जंगलां दे नैणा विचों नींद सी गवाई तेरे खालसे। साग पत खाना ते टकाना विच जंगलां दे नैणा विचों नींद सी गवाई तेरे खालसे। भाजड़ा पवाइया इन्ना काबल कंधार तीक मिट्टी विच गजनी मलाई तेरे खालसे। अल्लाहू दे नारे जिथे वजदे सी दिने रात वाहेगुरू की फतेह जां बलाई तेरे खालसे। दसा कि मैं खोल खोल भेद सारे बोल बोल तन तन कीती है कमाई तेरे खालसे। दीन दुनिया दे मालक वालिए कुल आलम हस्ती मुकदस पतत पावन भगत वच्छल करना नुदान राजा नाराज पाना ना पान देवा ना देव उपमा महान चावर छत्र तखत दे मालक तन तन साहिब श्री गुरु ग्रंथ साहिब जी महाराज तिन्हां दी पावन पवित्र निघी बारगा अंदर बड़े लंबेरे समय तो आप जी सतगुरां दे पावन चरणां विच सज करके बबाणियां कहानियां पुत सुपुत करेंदे मां वाका अनुसार आए हुए सत्कार जोग बलारियां दे कोलों मेरे कौम दे सत्कार जोग रागी सिंघां दे कोलों इलाही गुरबाणी दा कीर्तन सरवण करके गुरमित विचारां नूं सरवण करके जिंदगी नूं सफलियां बनाउण दा जतन कर रहे सतसंगी जनों वडभागे आं। गुरु बाबा जी ने कृपा कीती है साडे ते रहमत कीती है तरस है गुरु दा ई संगत विच आउणा सतगुरां दे पावन चरणां विच बैठना उपरंत संगत विच बैठ करके जो साहिबां ने साडे ते कृपा कीती है रहमत कीती है वो फिर उस नूं आपां अपने कन्नां राहीं सरवण करके हिरदे च वसा करके जिंदगी दे विच उस दे उसार अपनी जिंदगी नूं ढाल करके संसार ते आया अपने आप नूं सफल बना लेना ये केवल साडे भागां दे विच सतगुरु ने लिखिया बख्शिश कीती है। वड्डे भाग चंगे कर्म ने सत संगत नसीब हुंदी है। दतार पातशाह जी कहिंदे उह वडभागी ने उह तनता दे जोग ने उह सत्कार जोग ने जिहड़े संगत विच आउंदे ने। असीं कई वार दुनियावी लोग क्या कहिंदे कि नहीं वड्डे भाग उहनां दे जिन्हां कोलों मोटर गड्डियां जादियां ने चंगे कर्म उहनां दे ने जिन्हां दे कोल चार कसैड है पहली है उच्चियां कोठियां ने मंत्रियां संतरियां दे नाल बहना उठना है। असीं दुनियावी लोग उहनां नूं वड्डे कहिंदे आ उहनां नूं वडभागे कहिंदे आ चंगे कहिंदे आ पर जदों असीं गुरुद्वारे विच आउंदे आ ना सतगुरां तों पुछिए कि वड्डे कौन ने वडभागी कौन ने उच्चे कौन ने ते साहिब जी कहिंदे वडभागी हर संगत पावे। केवल वडभागी ओह ने चंगे कर्म उहनां दे ने सतगुरां ने रहमत कीती है जिहड़े सतगुरां दे पावन हजूरी विच बैठ करके दाता जी दी पावन गोदी दा शिंगार बणदे ने असल विच वडभागी ओह होया करदे ने। तुसीं वड्डियां भागां वाले जे जो ये नगर ने गुरमुखा प्यारियां ने बड़ी चढ़दी कला वाले समागम रचे ने उन्हां समागमां विच सहूलियत करके आप सतगुरां दे पावन चरणां विच बैठ करके सतगुरां दे दर्शन ददारे कर रहे जी। अवदास नूं कुछ कहण दी आग्या बख्शिश करो गुरु फतेह दी सांझ पाईए क्योंकि साडा आउणा बैठना सुनना दाता जी अपने दर ते प्रवान कर लैण ते हाजरी तां लगेगी जे अपनी रसना दे नाल गुरु फतेह दी सांझ पावांगे सिमरन करांगे। ते भाई साहब भाई गुरुदास जी कहिंदे वाहे गुरु गुर मंत्र है जप होमे खोई। होमे दा बजा होया मनुख संगत विच नहीं आ सकदा। होमे दा एक ऐसा छज बज जांदा है ना होमे दा बजा होया मनुख संगत विच नहीं आ सकदा सेवा नहीं कर सकदा गुरु दी खुशी प्राप्त नहीं कर सकदा। पर जे ओही मनुख दे रसना दे उत्ते भाई साहब कहिंदे जे किते वाहिगुरु दा सिमरन आ जावे ते वाहिगुरु दे सिमरन दे नाल मन दे उत्ते लगी होई होमे ते हंकार दी मैल जिहड़ी है
धुप सी है तो फिर गुरु के नाल उहदी साझ बन जाती है। तवाजो दे करके सरवण करना सानू फतेह किवें मिली है तेनू सिमरन करन दे नाल की रहमतां मिलदियां ने। वधवाड़ कहिंदा है कि डब्बियां विच भावें बंद वेखो खुशबोत्र गुलाब दी उक दी नहीं, इह तां मिशल मशहूर है जग अंदर गिल कदे दरियावां दी सुखदी नहीं, दुधला अंदर मुहब्बत प्रेम वाली पर आउं तो कदे भी उक दी नहीं। इस फतेह नूं पाल दे कई मर गए फतेह खालसे दी बुरकी ईरखा पुट दिल्ली दे हर पासे डेरे अणख दौड़ गई हिंदू चौं कुछ परे परे रे गैरत वेखी उड़दी लखां उचेरे फस गए हिंदू राजपूत विच घुम्मण घेरे ਭਾਰਤ ਮਾਤਾ ਰੋਮ ਦੀ ਸਿੱਟ ਵਾਲ ਖਲੇਰੇ ਦੇਵੀ ਦੇ ਉੱਤੇ ਸਾਰਿਆਂ ਲੈ ਪੂਜ ਬਥੇਰੇ ਉਦੋਂ ਕੋਈ ਨਾ ਬੌੜਿਆ ਬਿਨਾਂ ਸਤਿਗੁਰ ਤੇਰੇ ਜਦ 1699 ਦੀ ਵਿਸਾਖੀ ਆਈ ਇਕੱਠੀ ਕੀਤੀ ਗੁਰਾਂ ਨੇ ਜੀ ਜੰਤ ਲਕਾਈ ਦਿਆ ਉਹਨਾਂ ਚੋਂ ਕੱਢ ਕੇ ਇੱਕ ਥਾਂ ਟਕਾਈ ਤੀਜੀ ਲੈ ਲਈ ਦਿਆ ਧਰਮ ਨਾਲ ਮੁੱਕ ਮਤਾਈ ਚੌਥੀ ਸਭਤਾ ਸਾਹਿਬ ਚੋਂ ਕੱਢ ਵਿੱਚ ਮਲਾਈ ਜਦ ਹਿੰਮਤ ਆਈ ਕੱਢਿਆ ਮੱਚ ਗਈ ਦੁਹਾਈ ਪੰਜੇ ਹੋਈਆਂ ਇਕੱਠੀਆਂ ਬਣ ਗਈ ਦੁਬਾਈ ਫਿਰ ਜਪਜੀ ਜਾਪ ਸਵਈਆਂ ਦੀ ਵਿੱਚ ਬਾਣੀ ਪਾਈ ਅਨੰਦ ਸਾਹਿਬ ਤੇ ਚੌ ਪਈ ਉਹਦੇ ਵਿੱਚ ਮਲਾਈ ਫਿਰ ਪਾ ਕੇ ਬਾਟੇ ਵਿੱਚ ਕੀਤੀ ਰਗੜਾਈ ਤੇ ਬਾਣੀ ਬਾਣੇ ਵਾਲਿਆਂ ਮੁਖੜੇ ਤੋਂ ਗਾਈ ਤੱਕ ਖੁਦ ਡੋਲੀ ਖੁਦ ਤਕਬਰੀ ਬਿਵਤਾ ਘਬਰਾਈ ਇਉਂ ਦਾ ਅਮੁੱਲੀ ਖੰਡਾ ਫੇਰ ਸਿਗੁਰਾ ਬਣਾਈ ਜਦ ਜੀਵਨ ਬੁੱਟੀ ਬਣ ਕੇ ਤੇ ਆਈ ਵੱਤੇ ਜੋ ਪਏ ਸਣ ਤੰਬੂ ਵਿੱਚ ਪੰਜੇ ਸਿਰ ਲੱਥੇ ਪੰਜ ਪਾਏ ਉਹਨਾਂ ਦੇ ਮੁੱਖ ਵਿੱਚ ਪੰਜ ਅੱਖੀ ਕੱਤੇ ਪੰਜ ਪਾਏ ਵਿੱਚ ਸੀਸ ਤੇ ਠਾਰੇ ਜੋ ਤੱਤੇ ਜਦੋਂ ਪੰਜੇ ਹੋਏ ਸਰਾ ਜੀਤ ਬੋਲੇ ਰੰਗ ਰਤੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਦੇ ਪਹਿਲੀ ਵਾਰ ਦਰਸ਼ਨ ਦਿਦਾਰੇ ਤੁਹਾਡੇ ਚਰਨਾਂ ਦੀ ਸੇਵਾ ਕਰਨ ਵਾਸਤੇ ਦਸ ਦਾ ਢਾਡੀ ਜੁੱਥਾ ਹਾਜ਼ਰ ਹੋਇਆ ਹੈ। ਆਪਣੇ ਆਪ ਨੂੰ ਵਡਭਾਗਾ ਸਮਝਦਾ ਏ ਕਿ ਆਪ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਤੁਹਾਡੇ ਚਰਨਾਂ ਦੇ ਨਾਲ ਸਾਡੀ ਬਣ ਆ ਜਾਵੇ। ਤੁਸੀਂ ਸਾਡੇ ਹੱਕ 'ਚ ਅਰਦਾਸ ਕਰਿਓ, ਸਤਿਗੁਰੂ ਜੀ ਕਿਰਪਾ ਕਰੋ, ਰਹਿਮਤ ਕਰੋ। ਇਸੇ ਤਰ੍ਹਾਂ ਹੀ ਆਪ ਜੀ ਦੇ ਅਦਬ ਸਤਿਕਾਰ ਦੇ ਨਾਲ ਆਪ ਜੀ ਦਾ ਪਾਵਨ ਇਤਿਹਾਸ ਕਹਿੰਦੇ ਰਹੀਏ। ਬੜੀ ਖੁਸ਼ੀ ਹੋਈ ਹੈ ਕਿ ਇਹ ਮਹਾਨ ਗੁਰਮਤਿ ਸਮਾਗਮ ਜਿਹੜੇ ਨੇ ਬੇਅੰਤ ਨਗਰਾਂ ਦੇ ਵਿੱਚ ਜਾਣ ਦਾ ਸਮਾਂ ਮਿਲਦਾ ਹੈ, ਪਰ ਜਿਹੜੀ ਇਹ ਵਿਸ਼ੇਸ਼ਤਾ ਹੈ ਆਪ ਜੀ ਦੇ ਇਸ ਸਮਾਗਮ ਦੀ, ਕਿਉਂਕਿ ਥਾਂ ਪਰ ਥਾਂ ਦੇ ਉੱਤੇ ਜਿਵੇਂ ਪ੍ਰਬੰਧਕ ਖਜ਼ਾਨਾ ਨੇ ਗੁਰਮੁਖਾਂ ਪਿਆਰਿਆਂ ਦੀਆਂ ਡਿਊਟੀਆਂ ਲਾਈਆਂ ਨੇ, ਉਹ ਡਿਊਟੀਆਂ ਨੂੰ ਨਿਭਾਉਂਦੇ ਪਏ ਨੇ। ਲੰਗਰਾਂ ਦੇ ਵਿੱਚ ਜਿਨ੍ਹਾਂ ਦੀਆਂ ਡਿਊਟੀਆਂ ਲੰਗੀਆਂ ਨੇ ਉਹ ਲੰਗਰਾਂ ਦੀ ਡਿਊਟੀ ਨਿਭਾਉਂਦੇ ਪਏ ਨੇ, ਤੇ ਜਿਨ੍ਹਾਂ ਦੀ ਜੋੜੇ ਘਰ ਦੇ ਵਿੱਚ ਡਿਊਟੀ ਲੱਗੀ ਹੈ ਉਹ ਬੜੇ ਅਦਭੁਤ ਸਤਿਕਾਰ ਦੇ ਨਾਲ ਸਤਿਗੁਰੂ ਜੀ ਦੇ ਭੈ ਭਾਵਣੇ ਵਿੱਚ ਰਹਿ ਕੇ ਸੇਵਾ ਕਰ ਰਹੇ ਨੇ। ਤੇ ਉਹਦੇ ਤੋਂ ਅੱਗੇ ਆਈਏ ਜਿੱਥੇ ਇੱਕ ਹੋਰ ਲੰਗਰ ਲੱਗਾ ਹੈ। ਇੱਕ ਤੇ ਆਪਾਂ ਲੰਗਰ ਛਕਦੇ ਹਾਂ ਨਾ, ਲੰਗਰ ਵਿੱਚ ਬੈਠ ਕਰਕੇ ਇਸ ਸਰੀਰ ਦੀ ਤਾਕਤ ਨੂੰ ਵਧਾਉਣ ਵਾਸਤੇ, ਇਸ ਸਰੀਰ ਵਾਸਤੇ ਆਪਾਂ ਲੰਗਰ ਛਕਦੇ ਹਾਂ, ਇਹ ਤਨ ਦੇਹ ਨੂੰ ਚਲਾਉਣ ਵਾਸਤੇ। ਤੇ ਗੁਰਮੁਖਾਂ ਪਿਆਰੇ ਨੇ ਇੱਕ ਹੋਰ ਲੰਗਰ ਲਾਇਆ। ਆ ਬਾਰ ਬਾਰ ਜਦੋਂ ਆਈਏ ਨਾ, ਇਹਨਾਂ ਨੇ ਪੁਸਤਕਾਂ ਜਿਹੜੀਆਂ ਨੇ ਧਾਰਮਿਕ ਲਿਟਰੇਚਰ ਜਿਹੜਾ ਹੈ, ਬਦਕਿਸਮਤੀ ਸਾਡੀ ਸਿੱਖਾਂ ਦੀ ਹੈ, ਸਿੱਖਾਂ ਦੇ ਹੱਥਾਂ ਦੇ ਵਿੱਚੋਂ ਧਾਰਮਿਕ ਕਿਤਾਬਾਂ ਖੁੱਸ ਗਈਆਂ ਤੇ ਸ਼ਰਾਬ ਦੀਆਂ ਬੋਤਲਾਂ ਆ ਗਈਆਂ, ਸਾਡੇ ਹੱਥਾਂ ਦੇ ਵਿੱਚੋਂ ਪੋਥੀਆਂ ਤੇ ਗੁਟਕੇ ਛੁੱਟ ਗਏ, ਸਾਡੇ ਹੱਥਾਂ ਦੇ ਵਿੱਚ ਸਮੈਕਾਂ ਤੇ ਟੀਕੇ ਆ ਗਏ। ਬਦਕਿਸਮਤੀ ਸਾਡੀ ਹੈ ਇਹ, ਪਰ ਤੁਸੀਂ ਵਡਭਾਗੇ ਜੇ ਤੁਹਾਡਾ ਇੱਕ ਕੀਤਾ ਹੋਇਆ ਮਨਾਇਆ ਹੋਇਆ ਸਮਾਗਮ ਜਿਹੜੇ ਨੇ ਇਹ ਗੁਰੂ ਬਾਬਾ ਜੀ ਦੇ ਦਰ ਤੇ ਪ੍ਰਵਾਨੇ, ਕਿਉਂਕਿ ਕਈ ਵਾਰ ਅਸੀਂ ਕੇਵਲ ਦੁਨੀਆਂ ਵਿੱਚ ਸ਼ੌਹਰਤ ਖੱਟਣ ਵਾਸਤੇ, ਆਹ ਸਾਡਾ ਨਾਂ ਹੋਵੇ ਸਾਨੂੰ ਲੋਕ ਯਾਦ ਕਰਨ, ਇਸ ਕਰਕੇ ਆਪਾਂ ਸਮਾਗਮ ਕਰਾਉਂਦੇ ਹਾਂ ਨਾ। ਪਰ ਪਿਆਰਿਓ, ਉਹ ਧੰਤਾ ਦੇ ਯੋਗ ਹੁੰਦੇ ਨੇ ਜਿਹੜੇ ਗੁਰੂ ਨੂੰ ਮੁੱਖ ਰੱਖ ਕੇ ਕਿ ਸਤਿਗੁਰੂ ਜੀ ਅਸੀਂ ਆਪ ਦੇ ਚਰਨਾਂ ਦਾ ਓਟ ਆਸਰਾ ਲੈ ਕਰਕੇ ਸਮਾਗਮ ਦੀ ਆਰੰਭਤਾ ਕਰਨ ਲੱਗੇ ਹਾਂ, ਤੇ ਕਿਰਪਾ ਕਰੀ, ਰਹਿਮਤ ਬਖਸ਼ਿਸ਼ ਕਰੀ, ਇਸ ਸਮਾਗਮ ਦੇ ਵਿੱਚ ਜਿਹੜਾ ਵੀ ਆਵੇ ਉਹ ਗੁਰੂ ਦੇ ਨਾਲ ਉਹਦੀ ਪ੍ਰੀਤ ਬਣ ਜਾਵੇ, ਉਹਦਾ ਪਿਆਰ ਬਣ ਜਾਵੇ। ਸਟੇਜ ਦੇ ਵੱਲੋਂ ਇੱਕ ਬੇਨਤੀ ਆਈ ਹੈ ਕਿ ਗੱਡੀਆਂ ਜਿਹੜੀਆਂ ਨਾ ਰਸਤੇ ਦੇ ਵਿੱਚ ਹੈ, HR 5400 257 ਇੱਕ ਕਾਰ ਹੈ ਤੇ ਇੱਕ ਬੱਸ ਹੈ ਮੰਡੀ ਬੋਰਡ ਮੋਹਾਲੀ ਵਾਲਿਆਂ ਦੀ। ਇਹ ਦੋਵਾਂ ਨੂੰ ਬੇਨਤੀ ਹੈ ਜਿੱਥੇ ਗੁਰਮੁਖ ਪਿਆਰੇ ਮੇਰੀ ਆਵਾਜ਼ ਨੂੰ ਸੁਣਦੇ ਹੋਣ, ਇਹ ਦੋਵੇਂ ਜਿਹੜੀਆਂ ਗੱਡੀਆਂ ਨੇ ਰਸਤੇ ਦੇ ਵਿੱਚ ਜਿਹੜੀਆਂ ਆਉਣ ਜਾਣ ਵਾਲੀ ਸੰਗਤ ਨੂੰ ਰੁਕਾਵਟ ਹੋ ਰਹੀ ਹੈ, ਉਹ ਇਹ ਕਿਰਪਾ ਕਰਕੇ ਦੋਵਾਂ ਗੱਡੀਆਂ ਨੂੰ ਸਾਈਡ 'ਤੇ ਕੀਤਾ ਜਾਵੇ, ਗੁਰੂ ਬਾਬਾ ਜੀ ਕਿਰਪਾ ਕਰੇ। ਸੋ ਮੈਂ ਬੇਨਤੀ ਕਰ ਰਿਹਾ ਸੀ ਕਿ ਜੇ ਪਿਆਰਿਓ ਆਪਾਂ ਸੰਗਤ ਵਿੱਚ ਆਏ ਹਾਂ ਨਾ, ਤੇ ਉੱਥੋਂ ਜ਼ਰੂਰ ਜਿਹੜੇ ਗੁਰਮੁਖ ਪਿਆਰੇ ਬਾਹਰ ਸੇਵਾ ਕਰ ਰਹੇ ਨੇ, ਇੱਕ ਪਾਸੇ ਆਪ ਜੀਆਂ ਨੇ
इधर अजायब घर बनाया हो गुरमुखां प्यारियां ने साडियां उन्हां शहीदां मरीदां दियां तस्वीरां लगियां होईयां ने उहदे सामने खलो के कितने अपने आप अंदर झाती जरूर मारिया करिए जो भी कितने ऐसे उपराले वड्डे होंदे आ ना शहीदां दियां जात कारियां जिहड़ियां ने उह उसारियां जांदियां ने जां इदां दे जिहड़े ने प्रदर्शनियां लगदियां ने तो उहदे विच बेनती करां गुरु चरणां विच आउणे आपां ते मैं कहना बड़ा वड्डा उपराला है गुरु चरणा दे आउण तो पहला नौजवान उधर नूं जरूर जाण जिन्हां ने केस कतल कीते ने जिन्हां दे चेहरियां ते दाड़ियां नहीं है जिहड़े रात शराब दा प्याले पीण तो बगैर सौ नहीं सकदे नींद नहीं जिन्हां नूं आउंदी याद रखियो ओ गुरमुखां प्यारियां दे जरूर दर्शन करियो सामने तकियो उन्हां नूं किते तुहानूं संत ज्ञानी जरनैल सिंह खालसा भिंडरां वालियां दे सामने खलो करके अपने अंदर झाती मारियो उन्हां शहीदां दीआं तस्वीरां लगियां ने जिन्हां ने सिक्की वास्ते बंद कटवा लाए पर याद रखियो जालमां दी ईण नहीं मन्नी जिहड़े अपने गुरु तो कुरबान हो गए पर उन्होंने सिक्खी नूं नहीं छड्डिया अज ते ना जकरिया खां दी तलवार है ना साडे ते अबदाली कोई चढ़ के आउंदा है पर पता नहीं क्यों साडे नौजवानां नूं क्योंकि यह भी एक बड़ा वड्डा इहदे पिछे एक सरकार दे एजेंसियां दा खरीदे होए जिहड़े लोक ने बड़ा वड्डे काम करदे पए ने साडे विच्चों सिक्खी नूं खत्म करन वास्ते बड़ा कुछ कीता जा रिहा है कि इह किसे तरां वी क्योंकि इहनां नूं बाणी ते बाणे तो दूर कर दिता जावे जदों इह बाणी ते बाणे तो दूर हो जाणगे ना फिर याद रखियो इहनां नूं तलवार दे नाल मारन दी लोड़ नहीं पवेगी इहनां नूं किसे रफल दे नाल जां शास्त्र दे नाल मारन दी लोड़ नहीं पवेगी ते कौम अपने आप नशे दे विच ग्रस्त हो करके खत्म हो जाएगी पर याद रखियो साडी गिणती च फर्क हो सकदा इह कौम खत्म नहीं जी हो सकदी यह सदा चढ़ती कला विच रहण वाली है ते गुरु गोबिंद सिंह महाराज जी ने 1699 दी विसाखी वाले दिन खंडे बाटे दे विचों इहनूं प्रगट कीता है ते जिहड़ी चीज प्रगट हुंदी उह कदी खत्म नहीं हुंदी ते साहिब जी अपने रसरा तो कहिंदे ने प्रगटियो खालसा परमात्म की मौज ते परमेश्वर ने जिहड़ा खालसा उह प्रगट कीता है आओ मैं अपने समय दे विच जिन्ना क समां मैनूं मिलिया तकरीबन बहुता समां मैं आप जी का ना गवावा क्योंकि जितना भी समा मिलिया है ये वडभागी है गुरु बाबा जी की कृपा ते बेअंत है तो जिनी कि मैं आप दे चरणों में सेवा करके जानी है ना सिख इतिहास की है क्योंकि मैं आंदा आंदा हुक्म होया किसी ने नैट ते गुरमुख प्यारे ने सरवण किया है मैं वो आप दे चरणों में बेनती कर लगे सिख इतिहास के पन्ने आप दे चरणों में रख लगे गुरु गोबिंद सिंह महाराज जी ने खंडे बाटे का अमृत तैयार किया है मरजीवड़े पैदा किए ने मरी हुई कौम सुरजीत किया है खंडे बाटे का अमृत दे करके सूरबीर बहादुर बनाए एक नारा मारिया राज करेगा खालसा आकी रहे ना कोई मर्दा ने सूरबीर बहादुर ने गुरु के प्यारे ने वह नारे नू हिरदे विच बसाया है ते अपनी मंजिल वाल तुर पए ने मंजिल वाल हम तो अकेले ही निकले थे मंजिल की तरफ हम सफर मिलते गए कारवा बनता गया फिर किसी सूरबीर बहादुर के सामने मंजिल के वाल वधदे होए तत्तियां तमियां आईयां ने सूरबीर बहादुर के सामने तलवारा आईया ने टकुए आए ने छमिया आईया ने पहाड़ आए ने नदियां आईया ने पर ओ हार मुसीबत नू मोटा मार के अपनी मंजिल की तरफ वधे गए समा आ गया जिस दिन खालसे का अपना राज सी शेरे पंजाब महाराजा रणजीत सिंह 1,45,000 मरबे मील का वह मालक है अज वाला नहीं अज वाली सियासत भी कहें जी साडा जी रणजीत सिंह वर्गा राज लिया प्यारियो मैनू माफ करो आ वोटा पईया है ना वोटा पईआं ते साडे इक निशानी लाई गई है उंगल दे उत्ते तुसा सारे लवाई होनी है वह निशानी लाई गई है ते आपां फिर उहदियां सैल्फियां लै लै के लोकां नाल सांझ पाई जी असीं वोट पाईए पर मैं कहिंदा शर्म नाल मर जाणा चाहीदा है वह पता क्यों लाई सी निशानी तां लाई है कि हिंदुस्तान दे लोक बेईमान ने एक ते दुबारे वोट ना पा जाण इस करके ये मत सोचो ये बड़ी वड्डी इहदे विच साजत है वह सानू बेईमान साबित करदे ने कि बेईमान लोक ने यह चरित्रहीन लोग ने इन्हां ते विश्वास नहीं है ये वोट पा के कितने परत के फिर ना पा जाण इस करके लाइए माफ करियो वो शेरे पंजाब महाराजा रणजीत सिंह दा राज है एक हफ्ता कुत्ते दे गल च कैंठा पा करके लाहौर के बाजारां दे विच घमाया गया माफ करो सानू जोड़ा घर बनाउणा पैंदा है जुत्तियां सांभण वास्ते वी ना सानू जोड़ा घर बनाउणा पैंदा है असीं जे राज दी गल करदे हां सानू सोचना पवेगा निक्कियां निक्कियां गल्लां नू कारण है कि जदों ते साडा गुरधामां ते कितें जोड़ मेले हुंदे ना होला महला आउणा है ते साडे नौजवानां दे चेहरियां दे उत्ते उहनां नाइयां को ताजे ताजे जा करके उहनां मूंह ते चपेड़ां वी मारनियां ने ते नाले शेव करनी है सिर भी उहनां ने अपने मुनाल ने
ਕਿ ਸਿੱਖੀ ਨੂੰ ਤਜਾਜਲੀ ਦੇ ਕਰਕੇ ਤੇ ਫਿਰ ਆਪਣੇ ਲੈ ਕਰਕੇ ਬੁਲਟ ਮੋਟਰਸਾਈਕਲ ਨਾਲੇ ਤੇ ਪਟਾਕੇ ਪਾਉਂਦੇ ਜਾਣਾ ਤੇ ਨਾਲੇ ਉਹਨਾਂ ਨੇ ਸਿਰ ਤੇ ਕੇਸਰੀ ਪਟਕੇ ਬੰਨੇ ਹੋਣੇ ਨੇ ਤੇ ਉੱਚੀ ਆਵਾਜ਼ ਕਹਿਣਗੇ ਰਾਜ ਕਰੇਗਾ ਖਾਲਸਾ। ਇਹਦਾ ਰਾਜ ਨਹੀਂ ਆਉਣਾ ਭਰਾਓ, ਆਪਾਂ ਨੂੰ ਗੁਰੂ ਗ੍ਰੰਥ ਦੀ ਤਾਪਿਆ ਆਉਣਾ ਪਵੇਗਾ, ਗੁਰੂ ਦੀ ਗੱਲ ਮੰਨਣੀ ਪਵੇਗੀ। ਤੇ ਜਿੰਨਾ ਚਿਰ ਆਪਣੇ ਘਰ ਦੇ ਵਿੱਚ ਨਾ ਆ ਜਾਈਏ ਰਾਜ ਸਾਨੂੰ ਮਿਲ ਜਾਵੇਗਾ ਜੇ ਅਸੀਂ ਬੱਚੇ ਸਾਂਭ ਲਵਾਂਗੇ। ਮੈਂ ਹਰ ਇੱਕ ਬੇਨਤੀ ਕਰਦਾ ਹੁੰਦਾ ਆਪੋ ਆਪਣੇ ਬੱਚੇ ਨੂੰ ਸਾਂਭ ਲਈਏ। ਤੇ ਯਾਦ ਰੱਖਿਓ ਅੱਜ ਬੱਚਾ ਤੁਹਾਡਾ 5 ਸਾਲ ਦਾ ਹੈ ਤੇ ਜਿੰਨੇ ਪੰਜਾਬ ਦੀ ਧਰਤੀ ਤੇ ਨੌਜਵਾਨ ਨੇ ਜਿੰਨੇ ਵੀ ਗੁਰਸਿੱਖ ਘਰ ਹੈ ਉਹ ਜਦੋਂ ਆਪਾਂ ਬੱਚਿਆਂ ਨੂੰ ਸਾਂਭ ਲਵਾਂਗੇ ਉਹ 20 ਸਾਲ ਦੇ ਹੋ ਜਾਣਗੇ, ਉਹਨਾਂ ਨੂੰ ਪੜ੍ਹਾਵਾਂਗੇ ਲਿਖਾਵਾਂਗੇ ਉੱਚੀਆਂ ਪਦਵੀਆਂ ਤੇ ਲੈ ਕੇ ਜਾਵਾਂਗੇ। ਤੇ ਯਾਦ ਰੱਖਿਓ ਜਦੋਂ ਕਿਸੇ ਨੇ ਨਸ਼ਾ ਹੀ ਨਾ ਕੀਤਾ, ਜਦੋਂ ਕਿਤੇ ਨਾਈਆਂ ਦੀਆਂ ਦੁਕਾਨਾਂ ਤੇ ਨਾ ਗਏ ਤੇ ਫਿਰ ਯਾਦ ਰੱਖਿਓ ਰਾਜ ਤੁਹਾਡਾ ਹੋਵੇਗਾ, ਆਪਣੇ ਆਪ ਤੁਹਾਨੂੰ ਰਾਜ ਮਿਲ ਜਾਣਾ ਹੈ। ਇਸ ਕਰਕੇ ਆ ਨੌਜਵਾਨ ਬੈਠੇ ਨਾ, ਬੜਾ ਵੱਡਾ ਦਿਨ ਹੈ ਇਹਨਾਂ ਦੀ, ਬੜੇ ਗੁਰਮੁਖ ਪਿਆਰੇ ਵੀ ਬੈਠੇ ਨੇ, ਕਈ ਇੱਥੇ ਘੋਨੇ ਮੋਨੇ ਵੀ ਬੈਠੇ ਹੋਣਗੇ। ਯਾਦ ਰੱਖਿਓ ਜੇ ਆਏ ਨਾ ਗੁਰੂ ਚਰਨਾਂ ਦੇ ਵਿੱਚ ਤੇ ਕੁਜਲਾਹਾ ਲੈ ਕੇ ਚੱਲੀਏ। ਬਾਹਰ ਨੌਜਵਾਨਾਂ ਨੇ ਜਿਹੜੀਆਂ ਪੁਸਤਕਾਂ ਨੇ ਉਹ ਜ਼ਰੂਰ ਆਪਣੇ ਘਰਾਂ 'ਚ ਲੈ ਕੇ ਜਾਇਓ, ਜ਼ਰੂਰ ਉਹਨਾਂ ਨੂੰ ਪੜ੍ਹਿਓ। ਹੋ ਸਕਦਾ ਕਿਸੇ ਦਾ ਇਹ ਬਚਨ ਪੜ੍ਹਨ ਦੇ ਨਾਲ, ਸਰਵਣ ਕਰਨ ਦੇ ਨਾਲ ਜ਼ਿੰਦਗੀ 'ਚ ਤਬਦੀਲੀ ਆ ਜਾਵੇ, ਰੋਹ ਵਿਚਾਰ। ਉਹ ਸਮਾਂ ਆਇਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਹੈ। ਅੱਜ ਉਹ ਡੇਰਾ ਸਾਹਿਬ ਦੀ ਪਾਵਨ ਧਰਤੀ ਤੇ ਬੈਠੇ ਹੋਏ ਨੇ, ਸਿੱਖੀ ਦੇ ਵਾਧੇ ਵਾਸਤੇ ਵਿਚਾਰਾ ਕਰਦੇ ਨੇ, ਸਿੱਖੀ ਦੀ ਚੜ੍ਹਦੀ ਕਲਾ ਵਾਸਤੇ ਮੀਟਿੰਗਾਂ ਹੁੰਦੀਆਂ ਪਈਆਂ ਨੇ। ਇੱਕ ਸਿੱਖ ਸਰਦਾਰ ਆਇਆ ਗੁਰੂ ਫਤਿਹ ਦੀ ਸਾਂਝ ਪਾ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਆਪਣੇ ਕਮਰ ਕੱਸੇ ਵਿੱਚੋਂ ਇੱਕ ਚਿੱਠੀ ਕੱਢੀ ਹੈ, ਮਹਾਰਾਜਾ ਰਣਜੀਤ ਸਿੰਘ ਵੱਲ ਵਧਾਈ ਹੈ। ਸੱਜੇ ਪਾਸੇ ਬੈਠਾ ਹੈ ਵਿਦੇਸ਼ ਮੰਤਰੀ ਫਕੀਰ ਅਜ਼ੀਜ਼ੁੱਦੀਨ, ਉਹਨੇ ਅੱਗੇ ਵੱਧ ਕੇ ਉਹ ਪੱਤਰਿਕਾ ਲਈ, ਪੜ੍ਹਨੀ ਸ਼ੁਰੂ ਕੀਤੀ ਤੇ ਜਿਉਂ ਜਿਉਂ ਪੜ੍ਹਦਾ ਹੈ ਨਾ ਤੇ ਉਹਦੇ ਚਿਹਰੇ ਦੇ ਹਾਵ ਭਾਵ ਰੰਗ ਰੂਪ ਜਿਹੜਾ ਹੈ ਉਹ ਚੇਂਜ ਹੁੰਦਾ ਜਾਂਦਾ ਹੈ, ਕਿਉਂਕਿ ਚਿਹਰਾ ਦੱਸ ਦਿੰਦਾ ਇਹ ਮਨੁੱਖ ਸੁੱਖ ਵਿੱਚ ਹੈ, ਇਹ ਮਨੁੱਖ ਦੁੱਖ ਦੇ ਵਿੱਚ ਹੈ। ਚਿੱਠੀ ਪੜ੍ਹਦਿਆਂ ਪੜ੍ਹਦਿਆਂ ਸ਼ੇਰੇ ਪੰਜਾਬ ਨੇ ਪੁੱਛਿਆ, ਵਿਦੇਸ਼ ਮੰਤਰੀ ਜੀ ਇਹ ਚਿੱਠੀ ਕਿੱਥੋਂ ਆਈ ਹੈ, ਤੁਸੀਂ ਪੜ੍ਹ ਰਹੇ ਜੇ? ਇਉਂ ਲੱਗਦਾ ਹੈ ਕਿ ਇਹ ਚਿੱਠੀ ਜਿਹੜੀ ਹੈ ਕੋਈ ਚੱਜ ਚੰਗਾ ਸੁਨੇਹਾ ਨਹੀਂ ਲੈ ਕੇ ਆਈ। ਹਾਂਜੀ, ਇਹ ਮੁਲਤਾਨ ਵਿੱਚੋਂ ਆਈ ਹੈ, ਕਿਉਂਕਿ ਮੁਲਤਾਨ ਦਾ ਨਵਾਬ ਮੁਜ਼ੱਫਰ ਖਾਂ ਆਕੀ ਹੋ ਕੇ ਬੈਠ ਗਏ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਪੁੱਤਰ ਭੇਜਿਆ ਹੈ ਤੇ ਅਜੇ ਤੱਕ ਮੁਜ਼ੱਫਰ ਖਾਂ ਦੇ ਉੱਤੇ ਫਤਿਹ ਪ੍ਰਾਪਤ ਨਹੀਂ ਹੋਈ। ਮੁਲਤਾਨ ਦੇ ਅੰਦਰ ਮੁਜ਼ੱਫਰ ਖਾਂ ਨੇ, ਬਾਹਰ ਸਿੱਖ ਸਰਦਾਰ ਬੈਠੇ ਹੋਏ ਨੇ ਤੇ ਮੁਲਤਾਨ ਦਾ ਇਲਾਕਾ ਸਿੱਖਾਂ ਦੇ ਕਬਜ਼ੇ 'ਚ ਹੈ, ਪਰ ਅਜੇ ਮੁਲਤਾਨ ਦੇ ਵਿੱਚ ਮੁਜ਼ੱਫਰ ਖਾਂ ਆਕੀ ਹੋ ਕੇ ਬੈਠਾ ਹੋਇਆ ਹੈ। ਸਰਦੀਆਂ ਤੋਂ ਗਰਮੀਆਂ ਦੇ ਦਿਨ ਆਏ, ਹੈਜ਼ੇ ਦੀ ਬਿਮਾਰੀ ਦੇ ਨਾਲ ਲੜਨ ਤੋਂ ਬਗੈਰ ਰੋਜ਼ 100 ਸੂਰਮਾ ਜਿਹੜਾ ਹੈ ਮੌਤ ਦੀ ਘਾਟ ਜਾ ਰਿਹਾ ਹੈ ਤੇ ਇਹ ਕਿਤੇ ਘਾਟਾ ਕਦੇ ਵੀ ਪੂਰਾ ਹੋਣ ਵਾਲਾ ਨਹੀਂ ਹੈ। ਇਸ ਘਾਟੇ ਨੂੰ ਰੋਕਣ ਵਾਸਤੇ, ਇਸ ਬਿਮਾਰੀ ਦੀ ਰੋਕਥਾਮ ਵਾਸਤੇ ਇਹ ਖੜਕ ਸਿੰਘ ਜਿਹੜਾ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ, ਉਹਨੇ ਪੱਤਰਿਕਾ ਭੇਜੀ ਹੈ। ਕਹਿਣ ਲੱਗੇ ਸ਼ੇਰੇ ਪੰਜਾਬ ਜੀਓ, ਇਹ ਮੁਲਤਾਨ 'ਚੋਂ ਪੱਤਰਿਕਾ ਆਈ ਹੈ, ਤੁਹਾਡੇ ਪੁੱਤਰ ਨੇ ਭੇਜੀ ਹੈ, ਹੈਜ਼ੇ ਦੀ ਬਿਮਾਰੀ ਫੈਲ ਚੁੱਕੀ ਹੈ ਫੌਜਾਂ ਦੇ ਵਿੱਚ ਤੇ 100 ਸੂਰਮਾ ਰੋਜ਼ ਤਲਵਾਰ ਚਲਾਉਣ ਤੋਂ ਬਗੈਰ, ਦੁਸ਼ਮਣ ਮਾਰਨ ਤੋਂ ਬਗੈਰ ਮੌਤ ਦੇ ਘਾਟ ਜਾਂਦਾ ਪਿਆ ਹੈ। ਤੁਹਾਡੇ ਪੁੱਤਰ ਖੜਕ ਸਿੰਘ ਨੇ ਕਿਹਾ ਕਿ ਛੇਤੀ ਤੋਂ ਛੇਤੀ ਵੈਦਾਂ ਦਾ ਪ੍ਰਬੰਧ, ਹਕੀਮਾਂ ਦਾ ਪ੍ਰਬੰਧ ਕਰਕੇ ਮੁਲਤਾਨ ਭੇਜਿਆ ਜਾਵੇ। ਇੰਨੀ ਗੱਲ ਸੁਣਦੀ ਡਿਰ ਸੀ। ਸ਼ੇਰੇ ਪੰਜਾਬ ਨੇ ਫਤਿਹ ਬੁਲਾਈ, ਜਿਹੜੀ ਉਸ ਵਕਤ ਦਰਬਾਰ ਲੱਗਾ ਹੋਇਆ ਸੀ ਉਹਦੇ ਵਿੱਚ ਕਾਹਲੀ ਕਦਮਾਂ ਦੇ ਨਾਲ ਬਾਰ ਬਾਰ ਤੁਰਨਾ ਸ਼ੁਰੂ ਕਰ ਦਿੱਤਾ। ਫਕੀਰ ਅਜ਼ੀਜ਼ੁੱਦੀਨ ਮਗਰ ਭੱਜ ਕੇ ਗਏ, ਕਹਿਣ ਲੱਗੇ ਸ਼ੇਰੇ ਪੰਜਾਬ ਜੀਓ, ਆ ਪੱਤਰਿਕਾ ਭੇਜੀ, ਪੜ੍ਹ ਕੇ ਮੈਂ ਸੁਣਾਈ, ਹੁਕਮ ਤੁਸੀਂ ਕਰੋ ਕਿ ਇਸ ਵਕਤ ਦਵਾਈਆਂ ਦਾ ਹਕੀਮਾਂ ਦਾ ਪ੍ਰਬੰਧ ਕੀਤਾ ਜਾਵੇ। ਸ਼ੇਰੇ ਪੰਜਾਬ ਨੇ ਨਾਂ ਦੇ ਵਿੱਚ ਸਿਰ ਹਿਲਾ ਦਿੱਤਾ, ਕਹਿਣ ਲੱਗੇ ਨਹੀਂ, ਮੇਰਾ ਘੋੜਾ ਲੈ ਕੇ ਆਓ, ਜਿਹਦੇ ਉੱਤੇ ਕਾਠੀ ਪਈ ਹੋਇਆ ਘੋੜਾ ਆ ਗਿਆ, ਨਾਲ 2 ਸਰਦਾਰ ਹੋਰ ਲਏ ਨੇ, ਬਹੁਤੀ ਫੌਜ ਨਹੀਂ ਲਈ, ਘੋੜੇ ਤੇ ਸਵਾਰ ਹੋਇਆ, ਭਜਾ ਕੇ ਘੋੜਾ ਲਾ, ਅੱਜ ਲਾਹੌਰ ਤੋਂ ਡੇਰਾ ਸਾਹਿਬ ਦੀ ਧਰਤੀ ਤੋਂ ਅੱਜ ਅੰਮ੍ਰਿਤਸਰ ਆ ਗਏ ਨੇ। ਕਿਉਂਕਿ ਉਹਨੂੰ ਪਤਾ ਹੈ ਕਿ ਜਿਹੜਾ ਵੱਡਾ ਵੈਦ ਹੈ ਨਾ, ਜਿਹਦੇ ਵਰਗਾ ਵੈਦ ਕੋਈ ਨਹੀਂ ਹੈ, ਡਾਕਟਰ ਕੋਈ ਨਹੀਂ ਹੈ, ਜਦੋਂ ਸਾਰੇ ਡਾਕਟਰਾਂ ਦੀਆਂ ਡਿਗਰੀਆਂ ਖਤਮ ਹੋ ਜਾਂਦੀਆਂ ਨਾ, ਉੱਥੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਡਿਗਰੀ ਆਰੰਭ ਹੁੰਦੀ ਹੈ। ਪਿਆਰਿਓ, ਇੱਥੇ ਵੱਡੇ ਵੱਡੇ ਜਿਹੜੇ ਨੇ ਡਾਕਟਰ ਜਵਾਬ ਜਿਹਨਾਂ ਨੂੰ ਦੇ ਦਿੰਦੇ ਨੇ, ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਪਾਵਨ ਸਰੋਵਰ ਚਾਣ ਕੇ ਜਿਹੜਾ ਸ਼ਰਧਾ ਦੇ ਨਾਲ ਇਸ਼ਨਾਨ ਕਰਦਾ ਹੈ, ਰਾਮਦਾਸ ਸਰੋਵਰ ਨਾਤੇ ਸਭ ਉੱਤਰੇ ਪਾਪ ਕਮਾਤੇ, ਰਹਿਮਤਾਂ ਮਿਲਦੀਆਂ ਨੇ। ਕਿਉਂਕਿ ਸਮਾਂ ਮੇਰੇ ਕੋਲ ਬੜਾ ਸੀਮਿਤ ਜਿਹਾ ਹੈ, ਕਿਉਂਕਿ ਉੱਥੇ ਜਦੋਂ ਦੀਵਾਨ ਸਜਾਈਦਾ ਨਾ, ਬੇਅੰਤ ਸੰਗਤਾਂ ਆਉਂਦੀਆਂ ਨੇ ਜਿਹੜੀਆਂ ਉੱਥੇ, ਇੰਨੀ ਕੁ ਡਾਕਟਰਾਂ ਨੇ ਜਵਾਬ ਦਿੱਤਾ ਤੇ ਉੱਥੇ ਆਣ ਕਰਕੇ ਗੁਰੂ ਦੀ ਰਹਿਮਤ ਨਾਲ ਠੀਕ ਹੁੰਦੇ ਨੇ। ਤੇ ਆਣ ਕਰਕੇ ਸ਼ੇਰੇ ਪੰਜਾਬ ਨੇ 5 ਇਸ਼ਨਾਨਾ ਕੀਤਾ ਇਸ ਸਰੋਵਰ ਚੋਂ ਕਰਕੇ, ਦਰਸ਼ਨੀ ਡਰੀ ਤੇ ਪੁੱਛਾ ਹੈ, ਵਾਹਿਗੁਰੂ ਦਾ ਸਿਮਰਨ ਕਰਦਾ ਹੋਇਆ ਪਹੁੰਚ ਕੇ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਗਲ 'ਚ ਪਾਇਆ ਹੈ ਪੱਲਾ, ਦੋਵੇਂ ਜੋੜ ਕਰਕੇ ਹੱਥ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੋ ਮੁਲਤਾਨ ਦੇ ਉੱਤੇ ਸਿੱਖ ਰਾਜ ਉੱਤੇ ਮੁਸੀਬਤਾਂ ਦੇ ਪਹਾੜ ਟੁੱਟੇ ਨੇ, ਉਹਦੀ ਚੜ੍ਹਦੀ ਕਲਾ ਵਾਸਤੇ ਇੱਕ ਅਨਨ ਸਿੱਖ ਸ਼ੇਰੇ ਪੰਜਾਬ ਜਦੋਂ ਅਰਦਾਸ ਕਰਨ ਲੱਗਾ, ਆਜ਼ਾਦ ਰੱਖਿਓ, ਉਹਦੇ ਮਨ ਦੇ ਵਿੱਚ ਇਹ ਹੰਕਾਰ ਨਹੀਂ
मैं पंजाब का बादशाह हाँ। एक केवल नमाणा जा सिख बन के शेरे पंजाब महाराजा रणजीत सिंह गल च पाया पला सिर झुकाया गुरु ग्रंथ साहब महाराज के चरणा ते अरदास कर लगा। अरदास के जेडे अलफाज उन्होंने कहे ने ताड़ी जताप के चरणों में बेनती है इो करे शेर पंजाब ने अरदास गुजारी ओ हो बराती गुनाहगार मूर्ख अहंकारी गुनागार मूर्ख अहंकारी तू कंगले चढ़दे बादशाह शाह करे पठारी कंगले करते बादशाह शाह करे पठारी मेरा सेवा करना कर तुहे जित दात तुम्हारी सेवा करना धर्म है जित दात तुम्हारी आज सिंगानू मलतान वेच बड़ी औकड़ भारी मुल्तान वेच बड़ी औकड़ पारी हुण कौ सहाई आप बेर सतगुर निरंकारी आप बिन सतगुर रंकारी प्रभ लज्जा रहे लो दास दी कै बिया दुवारी कै बिया दुवारी कै बिया दुवारी शेरे पंजाब महाराजा रणजीत सिंह श्री दरबार साहब सतगुरां दे पावन चरणां विच अरदास करन वास्ते आ रहे ने।
ਅੱਜ ਦੇ ਕਿਸੇ ਐਮ ਐਲ ਏ ਨੇ ਆਉਣਾ ਹੋਵੇ ਨਾ ਤੇ ਭਾਜਣਾ ਪੈ ਜਾਂਦੀਆਂ ਨੇ, ਰਸਤੇ ਖਾਲੀ ਕਰਾ ਦਿੱਤੇ ਜਾਂਦੇ ਨੇ। ਦਾਸ ਦਾ ਢਾਡੀ ਜਥਾ ਸ੍ਰੀ ਅਕਾਲ ਤਖ਼ਤ ਸਾਹਿਬ ਹਾਜ਼ਰੀ ਭਰਿਆ ਸੀ, ਕਹਿਣ ਆਏ ਜੀ ਅਸੀਂ ਗੁਰੂ ਰਾਮਦਾਸ ਮਹਾਰਾਜ ਦੀ ਆਗਿਆ ਲੈਣ ਵਾਸਤੇ ਆਏ ਹਾਂ, ਪਰ ਜਿੰਨਾ ਵਿਖਾਵਾ ਉੱਥੇ ਇਹ ਲੋਕ ਕਰਨ ਜਾਂਦੇ ਨਾ ਕਿ ਅਸੀਂ ਆਏ ਹਾਂ। ਪਰ ਯਾਦ ਰੱਖਿਓ ਇੱਥੇ ਕੇਵਲ ਉਹਨਾਂ 'ਤੇ ਰਹਿਮਤ ਮਿਲਦੀ ਹੈ ਜਿਹੜੇ ਗੁਰੂ ਦੇ ਚਰਨਾਂ 'ਤੇ ਚੁੱਕਣ ਹੰਕਾਰ ਨਹੀਂ, ਹਉਮੇ ਦੇ ਨਾਲ ਨਹੀਂ। ਜਿਹੜੇ ਹੰਕਾਰ ਅਤੇ ਹਉਮੇ ਦੇ ਭਰੇ ਹੋਏ ਹੁੰਦੇ ਆ ਨਾ, ਉਹ ਗੁਰੂ ਦੇ ਦਰ ਤੋਂ ਰਹਿਮਤਾਂ ਪ੍ਰਾਪਤ ਨਹੀਂ ਕਰ ਸਕਦੇ। ਕੇਵਲ ਉਹ ਹੀ ਜਿਹੜੇ ਸਤਿਗੁਰਾਂ ਦੇ ਚਰਨਾਂ ਦੇ ਉੱਤੇ ਝੁਕਦੇ ਨੇ, ਆਪਾਂ ਸਤਿਗੁਰਾਂ ਦੇ ਚਰਨਾਂ 'ਤੇ ਧਰ ਦਿੰਦੇ ਨੇ, ਰਹਿਮਤਾਂ ਦੀਆਂ ਝੋਲੀਆਂ ਕੇਵਲ ਉਹਨਾਂ ਦੀਆਂ ਭਰਦੀਆਂ ਨੇ। ਇਸ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਤਿਗੁਰਾਂ ਦੇ ਪਾਵਣ ਚਰਨਾਂ ਵਿੱਚ ਚੁੱਕੇ ਨੇ, ਅਰਦਾਸ ਕੀਤੀ ਗੁਰੂ ਰਾਮਦਾਸ ਮਹਾਰਾਜ ਜੀਓ ਤੁਹਾਡੀ ਸੁਲਤਾਨ ਸਤਿਗੁਰੂ ਤੁਸਾਂ ਨੇ ਕਿਰਪਾ ਕੀਤੀ, ਰਾਜ ਭਾਗ ਤੁਹਾਡੀ ਰਹਿਮਤ ਨਾਲ ਮਿਲਿਆ ਏ, ਤੇ ਮੈਂ ਇੱਕ ਅਨਲ ਜਿਹਾ ਸੇਵਾਦਾਰ ਹਾਂ। ਬਾਦਸ਼ਾਹ ਨੇ ਕੇਵਲ ਸੇਵਾਦਾਰ ਦੀ ਹੈਸੀਅਤ ਦੇ ਨਾਲ ਸਤਿਗੁਰੂ ਜੀ ਮੈਂ ਆਪ ਜੀ ਦੇ ਪਾਵਣ ਚਰਨਾਂ ਦੇ ਵਿੱਚ ਅਰਦਾਸ ਕਰਨ ਵਾਸਤੇ ਆਏ। ਇਸ ਵਕਤ ਮੁਲਤਾਨ ਦੇ ਵਿੱਚ ਮੁਸੀਬਤ ਬਹੁਤ ਵੱਡੀ ਸਿੱਖ ਸਰਦਾਰਾਂ 'ਤੇ ਬਣੀ ਹੋਈ ਹੈ। ਹੈਜ਼ੇ ਦੀ ਬਿਮਾਰੀ ਦੇ ਨਾਲ ਰੋਜ਼ 100 ਜਵਾਨ ਜਿਹੜੇ ਨੇ ਮੌਤ ਦੇ ਮੂੰਹ 'ਚ ਜਾਂਦੇ ਨੇ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀਓ ਤੁਹਾਡੇ ਵਰਗਾ ਵੈਦ ਕੋਈ ਨਹੀਂ ਹੈ, ਤੁਹਾਡੇ ਵਰਗਾ ਡਾਕਟਰ ਕੋਈ ਨਹੀਂ ਹੈ। ਮੇਰਾ ਵੈਦ ਗੁਰ ਗੋਬਿੰਦਾ ਸਤਿਗੁਰੂ ਜੀ, ਤੁਹਾਡੇ ਵਰਗਾ ਕੋਈ ਵੀ ਸੰਸਾਰ ਦੇ ਉੱਤੇ ਡਾਕਟਰ ਨਹੀਂ ਹੈ। ਇਸ ਕਰਕੇ ਮੈਂ ਤੁਹਾਡੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਹਾਂ, ਕਿਰਪਾ ਕਰਿਓ, ਰਹਿਮਤ ਕਰਿਓ। ਇੱਕ ਨਿਮਾਣੇ ਜੇ ਗਰੀਬ ਦੀ ਅਰਦਾਸ ਦਾਤਾ ਜੀ ਆਪਣੇ ਦਰ 'ਤੇ ਪ੍ਰਵਾਨ ਕਰ ਲਿਓ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਸ ਵਕਤ ਇਹ ਅਰਦਾਸ ਕਰਦੇ ਪਏ ਨਾ, ਉਸ ਵਕਤ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਦੇ ਵਿੱਚ ਉਸ ਟਾਈਮ ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਗਿਆਨੀ ਸੰਤ ਸਿੰਘ ਜੀ ਬੈਠੇ ਸਨ, ਤੇ ਨਾਲ ਉਹਨਾਂ ਦਾ ਪੁੱਤਰ ਗਿਆਨੀ ਗੁਰਮੁਖ ਸਿੰਘ ਜੀ, ਜਿਨ੍ਹਾਂ ਦਾ ਸਿੱਖ ਰਾਜ ਵਿੱਚ ਬੜਾ ਵੱਡਾ ਯੋਗਦਾਨ ਹੈ, ਉਹ ਨਾਲ ਚੌਰ ਦੀ ਸੇਵਾ ਕਰਦੇ ਪਏ ਨੇ। ਉਹਨਾਂ ਦੇ ਨਾਲ ਭਾਈ ਸੰਤੋਖ ਸਿੰਘ ਜੀ, ਆ ਗੁਰਮੁਖ ਪਿਆਰੇ ਬੈਠੇ ਨਾ, ਜਿਨ੍ਹਾਂ ਨੇ ਭਾਈ ਸੰਤੋਖ ਸਿੰਘ ਜੀ ਦਾ ਮਹਾਨ ਇਤਿਹਾਸ, ਜਿਨ੍ਹਾਂ ਨੇ ਸਾਡੀ ਝੋਲੀ ਦੇ ਵਿੱਚ ਪਾਇਆ ਇਕੱਤਰ, ਉਹ ਅਸਲ ਵਿੱਚ ਗਿਆਨੀ ਸੰਤ ਸਿੰਘ ਜੀ ਦੇ ਵਿਦਿਆਰਥੀ ਸਨ, ਉਹਨਾਂ ਕੋਲੋਂ ਉਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ। ਇਹ ਤਿੰਨੇ ਮਹਾਨ ਸ਼ਖਸੀਅਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸਨ। ਪਰ ਯਾਦ ਰੱਖਿਓ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇਹ ਨਹੀਂ ਕਿਹਾ ਮੈਂ ਪੰਜਾਬ ਦਾ ਬਾਦਸ਼ਾਹ ਹਾਂ, ਸ਼ੇਰੇ ਪੰਜਾਬ ਹੈ। ਗਿਆਨੀ ਸੰਤ ਸਿੰਘ ਜੀ ਉੱਠ ਕੇ ਤੁਸੀਂ ਅਰਦਾਸ ਕਰੋ। ਯਾਦ ਰੱਖਿਓ ਗੁਰਦੁਆਰੇ ਅਸੀਂ ਵੀ ਨਗਰਾਂ ਵਿੱਚ ਬਣਾਉਂਦੇ ਹਾਂ, ਅਸੀਂ ਵੀ ਪਿੰਡਾਂ ਦੇ ਵਿੱਚ, ਮਾਫ ਕਰਿਓ ਅੱਜ ਤੇ ਦਾਤੇ ਜੀ ਨੇ ਸਾਨੂੰ ਇਹਨਾਂ ਗੱਲਾਂ ਤੋਂ ਵਰਜਿਆ ਸੀ ਨਾ, ਸਾਡੇ ਉੱਤੇ ਜਿਹੜੇ ਨੇ ਗੁਰਦੁਆਰੇ ਉਹ ਵੀ ਜ਼ਾਤਾਂ ਅਤੇ ਬਰਾਦਰੀਆਂ ਦੇ ਨਾਂ ਦੇ ਉੱਤੇ ਅਸੀਂ ਬਣਾ ਦਿੱਤੇ ਨੇ। ਉਹ ਤੇ ਗੱਲ ਛੱਡੋ, ਜਿੱਥੇ ਅੰਤਿਮ ਸੰਸਕਾਰ ਹੋਣਾ ਹੈ ਨਾ ਪਿੰਡ ਦੇ ਵਿੱਚ, ਉਹ ਵੀ ਚਾਰ ਚਾਰ ਪੰਜ ਪੰਜ ਜਿਹੜੇ ਸ਼ਮਸ਼ਾਨ ਘਾਟ ਬਣੇ ਹੋਏ ਨੇ। ਇਹ ਸਾਡੀ ਜਿਹੜੀ ਕੌਮ ਦੀ ਚੜ੍ਹਦੀ ਕਲਾ ਨਹੀਂ ਹੈ, ਇਹ ਢਹਿੰਦੀ ਕਲਾ ਦੀਆਂ ਨਿਸ਼ਾਨੀਆਂ ਨੇ ਕਿ ਇੱਕ ਇੱਕ ਪਿੰਡ ਦੇ ਵਿੱਚ ਸੱਤ ਸੱਤ ਗੁਰਦੁਆਰੇ ਹੋਣ ਜ਼ਾਤਾਂ ਦੇ ਨਾਂ ਉੱਤੇ, ਅਤੇ ਫਿਰ ਅਸੀਂ ਗੁਰਦੁਆਰੇ ਵੀ ਤਿਆਰ ਕਰ ਲੈਂਦੇ ਹਾਂ, ਚਾਰ ਚਾਰ ਪੰਜ ਪੰਜ ਕਰੋੜ ਰੁਪਈਆ ਗੁਰਦੁਆਰੇ 'ਤੇ ਲਾ ਲੈਂਦੇ ਹਾਂ। ਪਰ ਯਾਦ ਰੱਖਿਓ ਜਦੋਂ ਕਿਤੇ ਗ੍ਰੰਥੀ ਸਿੰਘ ਦੀ ਵਾਰੀ ਆਉਂਦੀ ਹੈ ਨਾ, ਕਿ ਗ੍ਰੰਥੀ ਸਿੰਘ, ਕਿਉਂਕਿ ਗੁਰਦੁਆਰਾ ਬਣਾ ਲਿਆ ਪਰ ਬਾਲਣ ਵਾਲੇ ਅਸੀਂ ਪੈਦਾ ਨਹੀਂ ਕਰ ਸਕਦੇ, ਪੈਸਾ ਅਸੀਂ ਲਾ ਸਕਦੇ ਹਾਂ। ਗੁਰਦੁਆਰੇ ਵਿੱਚ ਅਸੀਂ ਚੰਗੀਆਂ ਚਾਦਰਾਂ ਵਿਛਾ ਦੇਵਾਂਗੇ, ਚੰਗੀ ਬਿਲਡਿੰਗ ਬਣਾ ਲਵਾਂਗੇ, ਸੰਖ ਮਰਮਰ ਲਾ ਲਵਾਂਗੇ, ਚੰਗੇ ਮਹਾਰਾਜ ਦੇ ਰੁਮਾਲੇ ਲਾ ਦੇਵਾਂਗੇ, ਪਰ ਯਾਦ ਰੱਖਿਓ ਇੰਨੀ ਮਾਇਆ ਖਰਚ ਕੇ ਵੀ ਅਸੀਂ ਗੁਰਦੁਆਰੇ ਵਿੱਚ ਬਹਿਣ ਵਾਲੇ ਨਹੀਂ ਬਣਾ ਸਕਦੇ, ਅਤੇ ਬਣਾ ਸਕਦਾ ਗੁਰੂ ਕਾ ਵਜ਼ੀਰ। ਅਤੇ ਵਜ਼ੀਰ ਦੀ ਤਾਂ ਸਾਡੀ ਹਾਲਤ ਇਹ, ਅਸੀਂ ਕਹਿੰਦੇ ਹਾਂ ਬਸ ਆ ਜਾ 3100 ਰੁਪਈਆ ਮਹੀਨੇ ਦੀ ਤੈਨੂੰ ਭੇਟਾ ਦੇਵਾਂਗੇ ਗੁਰਦੁਆਰੇ ਵਿੱਚ, ਅਤੇ ਇੱਦਾਂ ਕਰੀ ਇੱਕ ਹੱਥ 'ਚ ਫੜ ਲਈ ਡੋਲੂ, ਇੱਕ ਉੱਤੇ ਪਾ ਲਈ ਮੋਢੇ 'ਤੇ ਪਰਨਾ, ਅਤੇ ਪਿੰਡ ਦੇ ਵਿੱਚ ਜਾ ਕਰਕੇ ਜਿਹੜੀ ਹੈ ਗਰਾਈ ਕਰ ਲਵੀਂ, ਜਾ ਕਰਕੇ ਗਜ਼ਾ ਕਰ ਲਵੀਂ ਦੁੱਧ ਦੀ, ਅਤੇ ਨਾਲ ਪ੍ਰਸ਼ਾਦਿਆਂ ਦੀ, ਜਿੰਨੇ ਖਾ ਲਏਗਾ ਦੁੱਧ ਪੀ ਲਏਗਾ ਬਾਕੀ ਵੇਚ ਕੇ ਗੁਜ਼ਾਰਾ ਕਰ ਲਵੀਂ। ਇਹ ਸਾਡੀ ਹਾਲਤ ਹੈ। ਜੇ ਅਸੀਂ ਚਾਹੁੰਦੇ ਹਾਂ ਨਾ ਕਿ ਸਾਡਾ ਚੜ੍ਹਦੀ ਕਲਾ ਦੇ ਵਿੱਚ ਸਾਡੀ ਕੌਮ ਜਾਵੇ, ਤਾਂ ਯਾਦ ਰੱਖੋ ਗੁਰਦੁਆਰਾ ਪਿੰਡ 'ਚ ਭਾਵੇਂ ਇੱਕ ਤਿਆਰ ਕਰਿਓ, ਪਰ ਉਹਦੇ ਵਿੱਚ ਇਸ ਗੱਲ ਸੋਚਿਓ ਅਸੀਂ ਆਪਣੇ ਬੱਚੇ ਨੂੰ ਸਕੂਲ 'ਚ ਦਾਖਲ ਕਰਵਾਉਣਾ ਹੋਵੇ ਨਾ, ਅਸੀਂ ਆਸੇ ਪਾਸੇ ਦੇ ਸਕੂਲ ਚੈੱਕ ਕਰਦੇ ਹਾਂ, ਜਾ ਕਰਕੇ ਉੱਥੋਂ ਦੇ ਟੀਚਰ ਵੇਖੀ ਦੀ ਹੈ ਉਹਨਾਂ ਦੀ ਕਿੰਨੀ ਕੁ ਪੜ੍ਹਾਈ ਹੈ, ਉੱਥੋਂ ਦਾ ਪ੍ਰਿੰਸੀਪਲ, ਉੱਥੋਂ ਦੀ ਬਿਲਡਿੰਗ, ਉੱਥੋਂ ਦੀ ਐਜੂਕੇਸ਼ਨ ਦੇਖੀ ਦੀ ਹੈ। ਜਿਸ ਸਕੂਲ ਦੇ ਵਿੱਚ ਬੱਚੇ ਨੇ ਪੜ੍ਹਨਾ ਹੋਵੇ, ਅਤੇ ਪਿਆਰਿਓ ਉਹ ਤਾਂ ਦੁਨਿਆਵੀ ਪੜ੍ਹਾਈ ਹੈ, ਜਿਸ ਨੇ ਰੱਬ ਦੇ ਤੱਕ ਲੈ ਕੇ ਜਾਣਾ ਹੈ, ਜਿਹੜੀ ਅਧਿਆਤਮਿਕ ਪੜ੍ਹਾਈ ਹੈ ਨਾ, ਇਹਦਾ ਵਿਸ਼ਾ ਵੱਖਰਾ ਹੈ, ਜਿਹਨੇ ਅਕਾਲ ਪੁਰਖ ਤੱਕ ਲੈ ਕੇ ਜਾਣਾ ਹੈ। ਕਦੀ ਉਹ ਵੀ ਸੋਚੀਏ ਕਿ ਪ੍ਰਿੰਸੀਪਲ ਗੁਰੂ ਹੈ ਅਤੇ ਸਾਨੂੰ ਪੜ੍ਹਾਉਣ ਵਾਲਾ ਟੀਚਰ ਕਿੰਨਾ ਪੜ੍ਹਿਆ ਲਿਖਿਆ ਹੈ, ਉਹ ਪੰਜ ਬਾਣੀਆਂ ਦਾ ਨਿਤਨੇਮ ਹੈ, ਉਹ ਅਮਰਧਾਰੀ ਹੈ, ਉਹ ਕਥਾ ਕਰਦਾ ਹੈ, ਉਹ ਸੰਗਤ ਗੁਰੂ ਦਰਬਾਰ ਦੇ ਵਿੱਚ ਆਵੇ ਕਿਵੇਂ ਜੋੜ ਸਕਦਾ ਹੈ। ਯਾਦ ਰੱਖਿਓ, ਪਰ ਅੱਜ ਤਾਂ ਪ੍ਰਧਾਨ ਵੀ ਕਹਿੰਦਾ ਹੈ ਗ੍ਰੰਥੀ ਉਹ ਹੋਵੇ ਜਿਹੜਾ ਮੈਨੂੰ ਫਤਿਹ ਬੁਲਾਵੇ ਅਤੇ ਚਾਹ ਦਾ ਗਲਾਸ ਫੜਾਵੇ। ਯਾਦ ਰੱਖਿਓ ਹੁਣ ਗਿਆਨੀ ਸੰਤ ਸਿੰਘ ਹੈ, ਅਤੇ ਇੱਕ ਵਾਰ
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਲਾਹੌਰ ਤੋਂ ਆਏ ਜਿੱਥੇ ਰਾਮ ਬਾਗ ਹੈ ਨਾ, ਅੱਜ ਤੇ ਮਾਫ ਕਰਿਓ ਇਹਦਾ ਨਾਂ ਹੀ ਕੌਂਪਣੀ ਬਾਗ ਬਣਾ ਦਿੱਤਾ। ਇਹ ਰਾਮ ਬਾਗ ਜਿਹੜਾ ਸੀ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਤਿਆਰ ਕਰਵਾਇਆ ਸੀ, ਬੜਾ ਸੋਹਣਾ ਹੈ। ਤੇ ਪੁੱਛਿਆ ਕਾਰੀਗਰਾਂ ਨੇ ਇਹਦਾ ਨਾਂ ਕੀ ਰੱਖੀਏ, ਸ਼ੇਰੇ ਪੰਜਾਬ ਰੱਖ ਦਈਏ, ਨੌ ਨਿਹਾਲ ਸਿੰਘ ਰੱਖ ਦਈਏ, ਖੜਕ ਸਿੰਘ। ਕਹਿਣ ਲੱਗੇ ਨਹੀਂ, ਇਹ ਗੁਰੂ ਰਾਮਦਾਸ ਮਹਾਰਾਜ ਦੀ ਪਾਵਣ ਨਗਰੀ ਹੈ, ਇਹ ਸਾਰੀ ਰਹਿਮਤ ਉਹਦੀ ਵਰਤਦੀ ਹੈ, ਇਸ ਕਰਕੇ ਕਿਸੇ ਦੇ ਨਾਂ ਤੇ ਨਹੀਂ, ਇਹ ਅੱਜ ਤੋਂ ਰਾਮ ਬਾਗ ਹੈ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਰੱਖਿਆ ਸੀ। ਇੱਥੇ ਆਣ ਕੇ ਉਤਾਰਾ ਕੀਤਾ ਤੇ ਜਾ ਕਰਕੇ ਨਾਲ ਜਿਹੜਾ ਸਰਦਾਰ ਸਿੰਘ ਨੂੰ ਸੁਨੇਹਾ ਭੇਜਿਆ, ਜਾਓ ਗਿਆਨੀ ਸੰਤ ਸਿੰਘ ਨੂੰ ਸੱਦ ਕੇ ਲਿਆਓ, ਮੈਂ ਜ਼ਰੂਰੀ ਕੋਈ ਗੁਰਮਤਾ ਕਰਨਾ ਹੈ। ਤੇ ਜਦੋਂ ਸੱਦਣ ਵਾਸਤੇ ਗਿਆ ਨਾ, ਉਹ ਜਰਨੈਲ ਗਿਆ, ਸਿਪਾਹੀ ਸਿੱਖ ਸਰਦਾਰ ਗਿਆ, ਉਦੋਂ ਗਿਆਨੀ ਸੰਤ ਸਿੰਘ ਜੀ, ਅੱਜ ਆਪਾਂ ਮੁੱਖ ਵਾਕ ਦੀ ਕਥਾ ਦੀਵਾਨ ਹਾਲ ਮੰਜੀ ਸਾਹਿਬ ਆਪਾਂ ਸਾਰੇ ਸ਼੍ਰਵਣ ਕਰਦੇ, ਟੀਵੀ ਰਾਹੀਂ ਵੀ ਦੇਖਦੇ ਨਾ, ਉਦੋਂ ਕਥਾ ਜਿਹੜੀ ਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੋਇਆ ਕਰਦੀ ਸੀ। ਗਿਆਨੀ ਸੰਤ ਸਿੰਘ ਜੀ ਕਥਾ ਦੀ ਡਿਊਟੀ ਕਰਨ ਵਾਸਤੇ, ਹਾਜ਼ਰੀ ਲਾਉਣ ਵਾਸਤੇ ਬਕਰਮਾ ਦੇ ਵਿੱਚ ਤੁਰੇ ਜਾ ਰਹੇ ਨੇ। ਤੇ ਇਹ ਜਿਹੜਾ ਸਿੱਖ ਸਰਦਾਰ ਸਿਪਾਹੀ ਆਇਆ, ਇਹਨੇ ਫਤਿਹ ਬੁਲਾਈ, ਫਤਿਹ ਬੁਲਾ ਕਰਕੇ ਕਹਿਣ ਲੱਗੇ, ਗਿਆਨੀ ਸੰਤ ਸਿੰਘ ਜੀਓ, ਤੁਹਾਨੂੰ ਸ਼ੇਰੇ ਪੰਜਾਬ ਆਜ਼ਾਦ ਕਰਦੇ ਨੇ। ਤੇ ਕਹਿੰਦੇ ਹੁਣੇ ਹੀ ਆਓ, ਜਲਦੀ ਆਓ, ਜ਼ਰੂਰੀ ਗੁਰਮਤਾ ਕਰਨਾ ਹੈ। ਤੇ ਯਾਦ ਰੱਖੋ, ਬੀਰ ਰਸ ਨਿਗਾਹ ਦੇ ਨਾਲ ਭਰੀਆਂ ਨਾਲ ਪਛਾਹ ਮੁੜ ਕੇ ਕਿਹਾ ਸੀ, ਕਹਿ ਲੱਗੇ ਯਾਦ ਰੱਖ, ਮੈਂ ਇਸ ਵਕਤ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੀ ਚਾਕਰੀ ਕਰਨ ਵਾਸਤੇ ਚੱਲਿਆ ਹੈ, ਮੈਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਦਾ ਵਜ਼ੀਰ ਹਾਂ। ਤੇ ਸ਼ੇਰੇ ਪੰਜਾਬ ਨੂੰ ਕਹਿ ਦਿਓ, ਜਿੰਨਾ ਚਿਰ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੀ ਚਾਕਰੀ ਨਾ ਕਰ ਲਵਾਂ, ਉਹਨਾਂ ਚਿਰ ਸੁਨੇਹਾ ਨਾ ਮੈਨੂੰ ਦੇਵੀ, ਨਾ ਮੈਨੂੰ ਆਉਣ ਲਈ ਕਹੀਂ। ਹੁਣ ਮੁੜ ਲੱਗਾ ਨਾ ਸਰਦਾਰ, ਕਹਿ ਲੱਗੇ ਜਿਵੇਂ ਮੈਂ ਕਿਹਾ ਉਵੇਂ ਕਹੀਂ, ਆਪਣੇ ਕੋਲੋਂ ਕੁਛ ਨਾ ਕਹੀਂ। ਹੁਣ ਜਦੋਂ ਇੱਧਰੋਂ ਗਿਆਨੀ ਸੰਤ ਸਿੰਘ ਜੀ ਕਥਾ ਦੀ ਡਿਊਟੀ ਕਰਦੇ ਪਏ ਨੇ, ਤੇ ਉਧਰੋਂ ਸਰਦਾਰ ਪਹੁੰਚ ਗਿਆ, ਸ਼ੇਰੇ ਪੰਜਾਬ ਨੇ ਪੁੱਛਿਆ, ਗਿਆਨੀ ਸੰਤ ਸਿੰਘ ਨਹੀਂ ਆਏ? ਕਹਿਣ ਲੱਗੇ ਉਹ ਚੱਲੇ ਸੀ ਕਥਾ ਕਰਨ ਵਾਸਤੇ, ਮੈਂ ਤੁਹਾਡਾ ਸੁਨੇਹਾ ਦਿੱਤਾ। ਉਹਨਾਂ ਨੇ ਅੱਗੋਂ ਇਹ ਕਿਹਾ ਕਿ ਸ਼ੇਰੇ ਪੰਜਾਬ ਨੂੰ ਕਿਹਾ, ਜੇ ਲੋੜ ਹੈ ਤੇ ਚੱਲ ਕੇ ਆ ਜਾ, ਮੈਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੀ ਹਾਜ਼ਰੀ ਭਰਨ ਵਾਸਤੇ ਚੱਲਿਆ। ਬਸ ਇਹ ਗੱਲ ਸੀ, ਜੇ ਤੇ ਹੁੰਦਾ ਨਾ ਅੱਜ ਦਾ ਕੋਈ ਤੇ ਸਰੋਪਾ ਦੇ ਕੇ ਉੱਥੋਂ ਹੀ ਤੋਰ ਦੇਣਾ ਸੀ, ਪਰ ਉਹ ਸ਼ੇਰੇ ਪੰਜਾਬ ਹੈ, ਬੜੀ ਦੂਰ ਉਹਦੀ ਸੋਚ ਹੈ। ਆਪਾਂ ਉਹਨਾਂ ਦੇ ਵਿਸ਼ੇ ਤੇ ਵਿਚਾਰ ਹੀ ਨਾ ਕਰ ਸਕੇ, ਸ਼ੇਰੇ ਪੰਜਾਬ ਦਾ ਜੀਵਨ ਕੈਸਾ ਹੈ, ਕਿਉਂਕਿ ਅਸੀਂ ਉਹਨਾਂ ਦੀਆਂ ਜਿਹੜੀਆਂ ਜੀਵਨ ਦੀਆਂ ਢਲਾਈ ਵਾਲੀਆਂ ਗੱਲਾਂ ਨਾ, ਉਹ ਤੇ ਬੜੀਆਂ ਉਜਾਗਰ ਕੀਤੀਆਂ, ਪਰ ਪੰਥ ਵਾਸਤੇ ਕੀ ਕੀਤਾ, ਐਜੂਕੇਸ਼ਨ ਵਾਸਤੇ ਕੀ ਕੀਤਾ, ਸਿੱਖੀ ਵਾਸਤੇ ਕੀ ਕੀਤਾ, ਗੁਰਧਾਮਾਂ ਵਾਸਤੇ ਕੀ ਕੀਤਾ, ਕਦੀ ਇਹਦੇ ਉੱਤੇ ਬੈਠ ਕਰਕੇ ਕਦੀ ਵਿਚਾਰ ਨਾ ਕੀਤੀ। ਸ਼ੇਰੇ ਪੰਜਾਬ ਉੱਥੋਂ ਤੁਰਿਆ, ਛੇਤੀ ਹੀ ਆਇਆ, ਇਹਨੇ ਚਿਰ ਨੂੰ ਗਿਆਨੀ ਸੰਤ ਸਿੰਘ ਜੀ ਡਿਊਟੀ ਕਰਕੇ ਵਾਪਸ ਆ ਰਹੇ ਸਨ, ਅਜੇ ਦਰਸ਼ਨੀ ਡੋਰੀ ਦੇ ਕੋਲ ਹੈ। ਤੇ ਆਣ ਕੇ ਸ਼ੇਰੇ ਪੰਜਾਬ ਨੇ ਫਤਿਹ ਬੁਲਾਈ ਗਿਆਨੀ ਸੰਤ ਸਿੰਘ ਨੂੰ, ਗਿਆਨੀ ਸੰਤ ਸਿੰਘ ਨੇ ਇਸ਼ਾਰਾ ਕੀਤਾ, ਜਾ ਪਹਿਲਾਂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੀ ਹਾਜ਼ਰੀ ਭਰ ਕੇ ਆ, ਦਰਸ਼ਨ ਕਰਕੇ ਆ, ਇਹ ਨਹੀਂ ਕਿਹਾ ਕਿ ਆ ਗਿਆ ਮੇਰੇ ਕੋਲ ਤੇ ਆ ਜਾ ਐਤਵਾਰ ਇੰਨੇ ਭਰ ਲਵੀਂ, ਮੇਰੇ ਕੋਲ ਆ ਮੈਨੂੰ ਗੱਡੀ ਦੀ ਲੋੜ ਹੈ ਨਹੀਂ ਪਿਆਰਿਓ, ਇਹ ਅੱਜ ਦੀ ਹਾਲਤ ਹੈ ਸਾਡੀ। ਉਸ ਵਕਤ ਕਹਿਣ ਲੱਗੇ ਜਾ ਗੁਰੂ ਰਾਮਦਾਸ ਦੇ ਦਰਸ਼ਨ ਕਰਕੇ ਆ, ਤੂੰ ਸਿੱਖ ਹੈ, ਗੁਰੂ ਦਾ ਦਰਸ਼ਨ ਕਰਕੇ ਆ। ਹੁਣ ਅੱਗੇ ਅੱਗੇ ਗਿਆਨੀ ਸੰਤ ਸਿੰਘ ਹੈ ਤੇ ਪਿੱਛੇ ਪਿੱਛੇ ਸ਼ੇਰੇ ਪੰਜਾਬ ਜਾ ਰਿਹਾ, ਪਰ ਸ਼ੇਰੇ ਪੰਜਾਬ ਦੀ ਜ਼ਰੂਰਤ ਨਹੀਂ ਹੈ ਕਿ ਗੱਲ ਗਿਆਨੀ ਸੰਤ ਸਿੰਘ ਨੂੰ ਪੁੱਛ ਲਵੇ ਕਿ ਮੈਂ ਪੰਜਾਬ ਦਾ ਬਾਦਸ਼ਾਹ, ਮੈਂ ਪਿੱਛੇ ਤੂੰ ਅੱਗੇ ਜਾ ਰਿਹਾ। ਜਦੋਂ ਜਾਣਦੇ ਨਾ ਵਾਹਿਗੁਰੂ ਵਾਹਿਗੁਰੂ ਜਪਦੇ ਦਰਬਾਰ ਸਾਹਿਬ ਤੋਂ ਬਾਹਰ ਨਿਕਲੇ, ਲੰਗਰ ਹਾਲ ਦੀ ਜਿਹੜੀ ਜਗ੍ਹਾ ਹੈ ਉੱਥੋਂ ਜਦੋਂ ਬਾਹਰ ਨਿਕਲੇ ਨਾ, ਰਾਮ ਬਾਗ ਨੂੰ ਤੁਰਨਾ ਸੀ, ਇੱਥੋਂ ਬਾਹਰ ਨਿਕਲ ਕੇ ਗਿਆਨੀ ਸੰਤ ਸਿੰਘ ਕਹਿੰਦੇ ਸ਼ੇਰੇ ਪੰਜਾਬ ਹੁਣ ਅੱਗੇ ਤੂੰ ਲੱਗ, ਇੱਥੋਂ ਅੱਗੇ ਹੁਣ ਤੂੰ ਤੁਰ। ਸ਼ੇਰੇ ਪੰਜਾਬ ਕਹਿਣ ਲੱਗਾ, ਗਿਆਨੀ ਜੀ ਮੈਨੂੰ ਪਤਾ ਨਹੀਂ ਲੱਗਾ, ਪਹਿਲਾਂ ਮੈਂ ਸੁਨੇਹਾ ਭੇਜਿਆ ਤੁਸੀਂ ਨਾ ਆਏ, ਤੇ ਜੇ ਮੈਂ ਆਇਆ ਤੁਹਾਡੇ ਦਰਸ਼ਨ ਕਰਨ ਵਾਸਤੇ, ਤੁਹਾਡੇ ਨਾਲ ਵਿਚਾਰ ਕਰਨ ਵਾਸਤੇ, ਤੁਸੀਂ ਅੱਗੇ ਅੱਗੇ ਜਾ ਰਹੇ ਸੀ, ਮੈਨੂੰ ਪਿੱਛੇ ਕੀਤਾ, ਹੁਣ ਤੁਸੀਂ ਇੱਥੇ ਕਹਿੰਦੇ ਜੇ ਕਿ ਤੂੰ ਅੱਗੇ ਲੱਗ ਤੇ ਮੈਂ ਪਿੱਛੇ ਚੱਲਦਾ, ਮਾਜ਼ਰਾ ਸਮਝ ਨਹੀਂ ਆਈ ਕੀ ਗੱਲ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲ ਵੇਖ ਕਰਕੇ ਗਿਆਨੀ ਸੰਤ ਸਿੰਘ ਨੇ ਪਤਾ ਕੀ ਕਿਹਾ ਸੀ, ਕਹਿਣ ਲੱਗੇ ਯਾਦ ਰੱਖ, ਜਿਸ ਗੁਰੂ ਰਾਮਦਾਸ ਮਹਾਰਾਜ ਦੀ ਰਹਿਮਤ ਦੇ ਨਾਲ ਤੂੰ ਬਾਦਸ਼ਾਹ ਬਣਿਆ ਹੈ ਨਾ, ਮੈਂ ਉੱਥੋਂ ਦਾ ਵਜ਼ੀਰ ਹਾਂ ਤੇ ਤੂੰ ਉੱਥੋਂ ਦਾ ਮੰਗਤਾ ਹੈ, ਮੈਂ ਵਜ਼ੀਰ ਹੈ ਤੂੰ ਮੰਗਤਾ ਹੈ। ਤੇ ਯਾਦ ਰੱਖ, ਵਜ਼ੀਰ ਦੀ ਪਦਵੀ ਉੱਤੀ ਹੁੰਦੀ ਹੈ ਤੇ ਮੰਗਤ ਦੀ ਛੋਟੀ ਹੁੰਦੀ ਹੈ, ਤੂੰ ਮੰਗਤਾ ਹੈ ਨਾ ਆਉਣ ਕਰਕੇ, ਇਸ ਕਰਕੇ ਯਾਦ ਰੱਖ ਮੈਂ ਵਜ਼ੀਰ ਸਾਂ ਤੇ ਤੂੰ ਮੰਗਤਾ ਹੈ, ਤੇ ਵਜ਼ੀਰ ਦੇ ਪਿੱਛੇ ਮੰਗਤਾ ਹੋਇਆ ਕਰਦਾ ਹੈ, ਤੇ ਇਸ ਕਰਕੇ ਤੂੰ ਪਿੱਛੇ ਪਿੱਛੇ, ਮੈਂ ਅੱਗੇ ਅੱਗੇ। ਹੁਣ ਇਹਦੇ ਤੋਂ ਬਾਅਦ ਤੇਰਾ ਰਾਜ ਭਾਗ ਸ਼ੁਰੂ ਹੁੰਦਾ, ਤੇਰਾ ਸਤਿਕਾਰ ਹੈ, ਉਹਦੇ ਤੋਂ ਵੀ ਅਸੀਂ ਮਨੁੱਖ ਕਰਨੀ, ਤੇਰਾ ਸਤਿਕਾਰ ਹੈ, ਇਸ ਕਰਕੇ ਹੁਣ ਇੱਥੋਂ ਰਾਜ ਭਾਗ ਤੋਂ ਬਾਹਰ ਨਿਕਲਦੇ ਨਾ ਗੁਰੂ ਰਾਮਦਾਸ ਦੇ ਅਸਥਾਨ ਤੋਂ, ਇੱਥੇ ਤੇਰਾ ਰਾਜ ਭਾਗ ਸ਼ੁਰੂ ਹੋ ਜਾਂਦਾ, ਹੁਣ ਤੂੰ ਅੱਗੇ ਲੱਗ, ਮੈਂ ਤੇਰੇ ਪਿੱਛੇ ਚੱਲਾਂਗਾ। ਇਹ ਰਾਜਨੀਤੀ ਵੀ ਹੈ ਤੇ ਗੁਰੂ ਕਾ ਇਤਿਹਾਸ ਹੈ, ਸਤਿਕਾਰ ਹੈ ਸਾਡੀ ਕੌਮ ਦਾ ਜਿਹੜਾ ਹੈ। ਹੁਣ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਅਰਦਾਸ ਕੀਤੀ, ਅਰਦਾਸ ਕਰਨ ਤੋਂ ਪਾਸ ਗਿਆਨੀ ਸੰਤ ਸਿੰਘ ਜੀ ਪੁੱਛਦੇ ਹੈ, ਰਣਜੀਤ ਸਿੰਘ, ਹੁਣ ਲੈਂਗੁਏਜ ਜਿਹੜੇ ਮੈਂ ਬਚਨ ਕਰਦਾ ਪਿਆ ਨਾ, ਇਤਿਹਾਸ ਦੇ ਬਚਨ ਹੈ, ਇਹ ਨਹੀਂ ਹੈ ਸਿੰਘ ਸਾਹਿਬ ਜੀਓ ਨਾਲ ਹੱਥ ਬੰਨੇ ਨੇ ਨਾਲ ਨਿਓ ਨਹੀਂ। ਕਹਿ ਲੱਗੇ ਰਣਜੀਤ ਸਿੰਘ, ਇਸ ਵਕਤ ਆਇਆ ਕੱਲਾ ਆਇਆ, ਕੀ ਕਾਰਨ ਹੈ? ਸਾਰੀ ਗੱਲ ਦੱਸ ਦਿੱਤੀ, ਮੁਲਤਾਨ 'ਚ ਜੋ ਕੁਝ ਹੁੰਦਾ ਨਾਲ ਬੇਨਤੀ ਕੀਤੀ ਸੀ, ਅਖੰਡ ਪਾਠ ਸਾਹਿਬ ਆਰੰਭ ਕਰਾਓ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੋ, ਜਿੰਨਾ ਚਿਰ ਮੁਲਤਾਨ ਫਤਿਹ ਨਹੀਂ ਹੋ ਜਾਂਦਾ, ਜਾਪ ਨਿਰੰਤਰ ਜਿਹੜਾ ਹੈ ਉਸ ਵਕਤ ਆਰੰਭ ਕੀਤਾ ਜਾਵੇ।
ਇਹ ਅਰਦਾਸ ਬੇਨਤੀ ਕਰਾ ਕੇ ਅਖੰਡ ਪਾਠ ਸਾਹਿਬ ਆਰੰਭ ਕਰਵਾ ਕੇ ਤੇ ਗੁਰੂ ਦੀ ਦੇਹ ਕਰਵਾ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਜੇ ਪੁੱਲ ਤੇ ਆ ਰਹੇ ਦਰਸ਼ਨੀ ਡੋਰੀ ਤੱਕ ਨਹੀਂ ਪਹੁੰਚਾ। ਤਵਾਰੀ ਕਹਿੰਦੀ ਹੈ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣੇ ਸਿੱਖ ਦੀ ਭਾਵਨਾ ਨੂੰ ਵੇਖਿਆ ਹੈ ਤੇ ਉਧਰ ਮੌਲੇਧਾਰ ਬਰਸਾਤ ਸ਼ੁਰੂ ਹੋ ਗਈ ਹੈ ਮੁਲਤਾਨ 'ਚ, ਮੀਂਹ ਆਇਆ, ਹੈਜ਼ੇ ਦੀ ਬਿਮਾਰੀ ਖਤਮ ਹੋ ਗਈ ਸਾਰੀ ਤੇ ਇੱਥੋਂ ਵਾਪਸ ਨਹੀਂ ਤੁਰੇ। ਅਸੀਂ ਤੇ ਜਾਈਏ ਨਾ ਦਰਬਾਰ ਸਾਹਿਬ ਜਾਈਏ, ਅਕਾਲ ਤਖਤ ਸਾਹਿਬ ਨਹੀਂ ਜਾਂਦੇ, ਭੀੜ ਬੜੀ ਹੈ। ਤੇ ਜੇ ਅਕਾਲ ਤਖਤ ਸਾਹਿਬ ਚੱਲੀਏ ਕਦੀ ਦਰਬਾਰ ਸਾਹਿਬ ਨਹੀਂ ਗਏ, ਭੀੜ ਬੜੀ, ਰਸ਼ ਬੜਾ ਹੈ, ਦਮ ਘੁੱਟਦਾ ਉੱਥੇ ਨਹੀਂ ਪਿਆਰਿਓ। ਹੁਣ ਸ਼ੇਰੇ ਪੰਜਾਬ ਵਾਪਸ ਨਹੀਂ ਗਏ, ਹੁਣ ਉੱਥੇ ਪਹੁੰਚ ਗਏ ਨੇ ਜਿੱਥੇ ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ ਸਨ, ਬਰਮਾ ਵਰਗੇ ਗਾਮ ਦੇ ਜਿਸ ਥਾਂ ਦੀਆਂ ਵਾਰਾਂ ਜਿੱਥੇ ਸੀਰ ਝੁਕਾਏ ਆਣ ਕੇ ਬਣੀਆਂ ਸਰਦਾਰਾਂ, ਨਾ ਚਾਹੀਏ ਦਿਲੋਂ ਨਵਾਬੀਆਂ ਜਿੱਥੇ ਸਰਦਾਰਾਂ ਜਿਸ ਥਾਂ ਤੋਂ ਦੁਖੀਆਂ ਵਾਸਤੇ ਉੱਠੀਆਂ ਤਲਵਾਰਾਂ, ਉਹ ਮੀਰੀ ਪੀਰੀ ਦਾ ਤਖਤ, ਛੇਵੇਂ ਬਾਪੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਢਾਡੀਆਂ ਦੇ ਜਨਮਦਾਤਾ, ਬਲਦੀਆਂ ਭੱਠੀਆਂ ਚੋਂ ਰਹਿਮ ਤੇ ਨਦਰ ਕਰਕੇ ਬਚਾਉਣ ਵਾਲੇ, ਇੱਕ ਪੁੱਤ ਮੰਗਣਵਾੜੀ ਨੂੰ ਸੱਤ ਸੱਤ ਪੁੱਤ ਦੇ ਕੇ ਤੋਰਨ ਵਾਲੇ ਸੋਹਣਿਆਂ ਦੇ ਸੁਲਤਾਨ ਸਤਿਗੁਰੂ, ਛੇਵੇਂ ਪਾਤਸ਼ਾਹ ਦਾ ਪਾਵਨ ਅਸਥਾਨ ਹੈ, ਉੱਥੇ ਜਾ ਕਰਕੇ ਤਖ਼ਤ ਤੇ ਹਾਜ਼ਰੀ ਭਰੀ ਹੈ, ਨਮਸਕਾਰ ਕੀਤੀ ਹੈ, ਕਰਕੇ ਨਮਸਕਾਰ ਹੁਣ ਪਹੁੰਚੀ ਉੱਥੇ ਨੇ ਉਹ ਸੱਚੇ ਤਖ਼ਤ ਅਕਾਲ ਦੀ ਹੈ ਸ਼ਾਨ ਰਾਲੀ ਸਵਪਨ ਗੁਰੂ ਗ੍ਰੰਥ ਸਾਹਿਬ ਦੁਨੀਆਂ ਦੇ ਵਾਲੀ ਸੰਤਾਪਿਆ ਬੈਠੇ ਜਸਤੀ ਸਰਲਤ ਅਕਾਲੀ ਫੁੱਲਾ ਸਿੰਘ ਸਰਦਾਰ ਸੀ ਖਾਰਾ ਤੋਂ ਖਾਲੀ, ਜਿਹਦੇ ਅੱਗੇ ਸ਼ੇਰ ਪੰਜਾਬ ਦਾ ਸੀ ਖੜਾ ਸਵਾਲੀ। ਗੱਲ ਸੁਣਾਵਾ ਚਾਤਰਕਾ ਜੰਗ ਜੱਤਾਂ ਵਾਲੀ, ਹੁਣ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਸ ਪਾਵਨ ਸਥਾਨ ਤੇ ਆ ਗਿਆ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਇਸ ਦੀ ਤਾਬਿਆ ਬੈਠੇ ਹੋਏ ਨੇ ਸ੍ਰੀ ਅਕਾਲ ਤਖ਼ਤ ਦੇ ਜਥੇਦਾਰ। ਜਿੱਥੇ ਸ੍ਰੀ ਅਕਾਲ ਤਖ਼ਤ ਦੇ ਜਥੇਦਾਰ ਹੈ ਨਾ ਪਿਆਰੋ, ਉੱਥੇ ਬੁੱਢੇ ਦਲ ਦੇ ਵੀ ਜਥੇਦਾਰ ਨੇ। ਤੇ ਯਾਦ ਰੱਖਿਓ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਬੈਠੇ ਹੋਏ ਨੇ, ਜਿਹੜੇ ਕਹਿਣੀ ਤੇ ਕਥਨੀ ਦੇ ਪੂਰੇ ਨੇ, ਜਿਹੜੇ ਬਚਨਾਂ ਦੇ ਬਲੀ ਨੇ, ਜਿਹੜੇ ਬਾਣੀ ਤੇ ਬਾਣੀ ਦੇ ਧਾਰਨੀ ਨੇ, ਜਿਹੜੇ ਸਿੱਖ ਕੌਮ ਵਾਸਤੇ ਸਦਾ ਆਪਣਾ ਸੀਸ ਤਲੀ ਤੇ ਰੱਖਿਆ ਹੋਇਆ ਹੈ, ਇਹ ਉਹ ਮਰਜ਼ੀਵੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਬੈਠੇ ਹੋਏ ਨੇ। ਜਾ ਕਰਕੇ ਉਹ ਹੈ ਸਿੰਘ ਸਾਹਿਬ ਬਾਬਾ ਫੁੱਲਾ ਸਿੰਘ ਜੀ ਅਕਾਲੀ ਮਹਾਰਾਜ ਦੀ ਤਾਬਿਆ ਬੈਠੇ, ਸ਼ੇਰੇ ਪੰਜਾਬ ਆਇਆ, ਨਮਸਕਾਰ ਕੀਤੀ ਹੈ। ਅਕਾਲੀ ਜੀ ਨੇ ਧੱਕੇ ਕਹਿਣ ਲੱਗੇ, ਰਣਜੀਤ ਸਿੰਘ ਇਸ ਵੇਲੇ ਆਇਆ ਨਾ ਗਾੜੀ ਖਬਰ ਦਿੱਤੀ ਹੈ, ਕੱਲਾ ਆਇਆ, ਕਾਰਨ ਕੀ ਹੈ? ਉਹ ਕਹਿੰਦਾ ਹੋ ਗਿਆ ਮੁਜ਼ੱਫਰ ਖਾਂ ਸੀ ਸਿੰਘਾਂ ਤੋਂ ਆਕੀ, ਨਾ ਭੇਜੇ ਉਸਨੇ ਮਾਮਲੇ, ਨਾ ਦਿੱਤੀ ਬਾਕੀ, ਉਹ ਰਲਿਆ ਸੰਘ ਜਹਾਤੀਆਂ ਕਰ ਬੇ ਤੁਫਾਕੀ, ਉਹਨੇ ਝੰਡਾ ਗੱਡ ਜਹਾਦ ਦਾ ਕਰ ਲਈ ਚਲਾਕੀ, ਉਹ ਵਿੱਚ ਕਿਲੇ ਦੇ ਵੜ ਗਿਆ ਕਰ ਠੋਕਾ ਠਾਕੀ। ਕਹਿਣ ਲੱਗੇ ਮੇਰੇ ਜਰਨੈਲ ਗਏ ਸਨ ਮੁਲਤਾਨ ਦਾ ਨਵਾਬ ਮੁਜ਼ੱਫਰ ਖਾਂ, ਉਹਦੇ ਕੋਲ ਕਰ ਲੈਣ ਵਾਸਤੇ ਗਏ ਸਨ, ਸਲਾਨਾ ਜਿਹੜੇ ਉਹਦੇ ਵੱਲ ਪੈਸੇ ਬਣਦੇ ਸਨ ਉਹ ਵਸੂਲਣ ਵਾਸਤੇ ਗਏ। ਉਹਨੇ ਤਲਵਾਰ ਬੇਮਿਆਨ ਕੀਤੀ, ਉਹਨੇ ਜਹਾਜ਼ ਦਾ ਝੰਡਾ ਗੱਡ ਲਿਆ, ਸਿੱਖਾਂ ਦੇ ਖਿਲਾਫ ਜੰਗ ਸ਼ੁਰੂ ਕਰ ਦਿੱਤੀ। ਤੇ ਉਸ ਵਕਤ ਮੇਰਾ ਪੁੱਤਰ ਸਹਿਜਾਦਾ ਖੜਕ ਸਿੰਘ ਪਹੁੰਚਿਆ ਹੋਇਆ, ਉਹਨੇ ਸ਼ਹਿਰ ਦੇ ਉੱਤੇ ਕਬਜ਼ਾ ਕੀਤਾ ਹੈ, ਪਰ ਉਸ ਵਕਤ ਕਿਲੇ ਉੱਤੇ ਕਬਜ਼ਾ ਨਹੀਂ ਹੋ ਸਕਿਆ ਸਿੰਘ ਸਾਹਿਬ ਜੀਓ। ਤੇ ਜਦੋਂ ਇਹ ਗੱਲ ਕਹੀ ਨਾ, ਪੁੱਛਿਆ ਫਿਰ ਤੂੰ ਤੇ ਪੰਜਾਬ ਦਾ ਬਾਦਸ਼ਾਹ ਹੈ ਨਾ, ਜੇ ਤੈਨੂੰ ਕਰ ਨਹੀਂ ਦਿੱਤਾ, ਜੇ ਤੈਨੂੰ ਭੇਟਾ ਨਹੀਂ ਦਿੱਤੀ, ਫਿਰ ਤੂੰ ਕੀ ਕੀਤਾ? ਉਹ ਕਹਿੰਦਾ ਚੜਿਆ ਕੌਰ ਮੁਲਤਾਨ ਤੇ, ਲੈ ਫੌਜ ਫਤੇਰੀ, ਉਹ ਫੌਜ ਮੁਜ਼ੱਫਰ ਖਾਂ ਦੀ ਜਰਾਣ ਵਿੱਚ ਘੇਰੀ, ਉੱਥੇ ਸੌ ਸੌ ਤੋਪਾਂ ਚੱਲੀਆਂ ਇੱਕੋ ਹੀ ਵੇਰੀ, ਉੱਥੇ ਰਹੀ ਪਛਾਣ ਨਾ, ਨਾ ਤੇਰੀ ਮੇਰੀ, ਸਾਥੋਂ ਕਿਲਾ ਨਾ ਟੁੱਟਿਆ, ਟੁੱਟ ਗਈ ਦਲੇਰੀ। ਕਹਿਣ ਲੱਗੇ ਜਾ, ਸਾਡੀਆਂ ਫੌਜਾਂ ਨੇ ਜ਼ੋਰ ਬੜਾ ਲਾਇਆ ਪਰ ਕਿਲਾ ਟੁੱਟਿਆ ਨਹੀਂ ਜਾ ਸਕਿਆ। ਕਹਿਣ ਲੱਗੇ ਫਿਰ ਤੂੰ ਆਇਆ ਕਾਹਦੇ ਵਾਸਤੇ ਹੈ? ਕਹਿੰਦਾ ਹੁਣ ਤੈਨੂੰ ਸ਼ਰਮਾ ਸਾਰੀਆਂ ਹੈ ਵੀਰ ਅਕਾਲੀ, ਤਰਵੇਖ ਦਮਾਲਾ ਮੌਤ ਦੀ, ਉੱਡ ਜਾਏ ਗਲਾਲੀ, ਚੱਲਣ ਵਾਂਗ ਹਨੇਰੀਆਂ ਜਾਂ ਚੱਕਰ ਚਾਲੀ, ਉੱਠ ਰੱਖ ਲੈ ਪੈਰ ਕਾਬ ਤੇ, ਕਰਮ ਹੁਮ ਸਿਖਾਲੀ। ਅਕਾਲੀ ਜੀ ਮੈਂ ਬੇਨਤੀ ਕਰਨ ਵਾਸਤੇ ਆ, ਮੈਂ ਤਾਂ ਸ਼ਾਰਟਕੱਟ ਥੋੜ੍ਹਾ ਜਿਹਾ ਕੀਤਾ ਹੈ ਕਿਉਂਕਿ ਸਮਾਂ ਬੜਾ ਸੀਮਿਤ ਹੈ ਤੇ ਤਕਰੀਬਨ ਮੇਰੇ ਕੋਲ 15 ਕੁ ਮਿੰਟ ਬਚੇ ਨੇ। ਮੈਂ ਇਹਦੇ ਵਿੱਚ ਕੋਸ਼ਿਸ਼ ਕਰਾਂਗਾ ਦੋ ਚੀਜ਼ਾਂ ਤੁਹਾਡੀ ਕਲਾ ਦੀ ਆਪ ਦੀ ਖਿਦਮਤ ਵਿੱਚ ਰੱਖਣ ਵਾਸਤੇ, ਇੱਕ ਦੋ ਮਿੰਟ ਉੱਤੇ ਥੱਲੇ ਹੋ ਜਾਵੇ, ਇਸ ਗੱਲ ਦੀ ਮੈਂ ਤੁਹਾਡੇ ਤੋਂ ਖਿਮਾ ਮੰਗਦਾ ਹੈ। ਕਹਿਣ ਲੱਗੇ ਅਕਾਲੀ ਜੀ ਪੁੱਛਣ ਲੱਗੇ ਫਿਰ ਸਾਡੇ ਤੋਂ ਕੀ ਚਾਹੁੰਦਾ ਹੈ? ਉਹਨੇ ਹੱਥ ਜੋੜ ਕੇ ਬੇਨਤੀ ਕੀਤੀ, ਕਾਲੀ ਜੀ ਕਿਰਪਾ ਕਰੋ, ਹੁਣ ਮੁਲਤਾਨ ਦੇ ਮੈਦਾਨ ਵਿੱਚ ਤੁਸੀਂ ਜਾਓ, ਮੈਨੂੰ ਪਤਾ ਹੈ ਜਿਹੜਾ ਮੁਲਤਾਨ ਸਿੱਖ ਰਾਜ ਦੀਆਂ ਫੌਜਾਂ ਦੇ ਕੋਲੋਂ ਫਤਿਹ ਨਾ ਹੋ ਜਾਵੇ। ਜਦੋਂ ਅਕਾਲੀ ਜਾ ਕਰਕੇ ਅਕਾਲ ਦਾ ਨਾਰਾ ਲਾਉਂਦੇ ਨੇ, ਮੈਦਾਨ ਫਤਿਹ ਹੋ ਜਾਂਦਾ ਹੈ। ਇਸ ਕਰਕੇ ਹੁਣ ਤੁਹਾਨੂੰ ਹੀ ਸ਼ਰਮਾ ਇਹ ਪੰਥ ਦੀਆਂ, ਹੁਣ ਤੁਹਾਡੇ ਚਰਨਾਂ 'ਚ ਮੈਂ ਅਰਦਾਸ ਕਰਨ ਵਾਸਤੇ ਆਇਆ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਹੈ, ਉਪਰੰਤ ਤੁਹਾਡੇ ਚਰਨਾਂ 'ਚ ਅਰਦਾਸ ਕੀਤੀ ਹੈ। ਸਿੰਘ ਸਾਹਿਬ ਜੀ ਕਹਿਣ ਲੱਗੇ, ਰਣਜੀਤ ਸਿੰਘ ਤੂੰ ਆਇਆ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ, ਦੱਸ ਅਸੀਂ ਚੱਲੇ ਹਾਂ, ਜਾ ਕਰਕੇ ਫਤਿਹ ਕਰਾਂਗੇ ਮੈਦਾਨ, ਤੂੰ ਦੱਸ ਗੁਰੂ ਰਾਮਦਾਸ ਮਹਾਰਾਜ ਵਾਸਤੇ ਤੂੰ ਕੀ ਕਰੇਂਗਾ? ਹੱਥ ਜੋੜ ਕੇ ਬੇਨਤੀ ਕੀਤੀ, ਸਿੰਘ ਸਾਹਿਬ ਜੀਓ ਇਹ ਸਾਰਾ ਹੀ ਖਜ਼ਾਨਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੈ, ਤੇ ਜੇ ਮੈਦਾਨ ਜਿੱਤ ਕੇ ਆ ਜਾਓ ਤੇ ਸਾਰਾ ਹੀ ਖਜ਼ਾਨਾ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਅਰਪਣ ਕਰ ਦੇਵਾਂਗਾ। ਉਸੇ ਵੇਲੇ ਕਹਿ ਲੱਗੇ ਹੁਣ ਤੂੰ ਵਾਪਸ ਜਾ, ਗੁਰੂ ਜਾਣੇ ਤੇ ਗੁਰੂ ਦੀ ਖੇਡ ਜਾਣੇ,
उस वेले अकाली जी जिहड़े ने उन्होंने शास्त्र अपने तन उत्ते सजाए ने गल च पा करके पला छेवें बापू के चरणों च करके अरदास घोड़े ते सवार होए ने अपने अकाली कैंप विच आ गए ने। बस स्टैंड दे कोल एक पावन अस्थान है बुरज बाबा फूला सिंह, इत्थे अकालियां दा कैंप होया करदा सी। नीले बाणे वाले बुढ़ा दल दे जथेदार ने ते सारे सिंह रह करदे ने, इह तनखाह नहीं लैंदे, इह केवल गुरु नूं समर्पित है। कैंप विच जा करके उस वेले अकाली जी ने नगारे ते चोट लाई है, सिख सरदार इकट्ठे होए ने, पुछया अकाली जी क्यों सद्या, कहन लगे मुल्तान नूं फतेह करना है, मर्दो तैयारी करो। जदों मुल्तान की गल आई, जंग की गल आई, जौ दे नूं चा चढ़ गए, बेरस विच आए ने, गौड़े फड़के ने, मुछाणा इहनां नूं ता दित्ते ने, घोड़िया दियां काठियां पाईआं ने, हो के शास्त्रां विच लैस छड के जकारे, अमृतसर तों अकालियां ने मुल्तान नूं चाला हे इउं पाता।
ਨੇ ਸਰਵਣ ਕੀਤਾ ਹੈ ਨਾ, ਇਹਨੂੰ ਕਹਿੰਦੇ ਨੇ ਖੜਾ ਸਾਕਾ। ਇਹ ਢਾਡੀਆਂ ਦਾ ਕਲਾਸੀਕਲ ਰਾਗ ਹੈ। ਜਿਹੜੀ ਵੀ ਬੇਨਤੀ ਆਪ ਦੇ ਚਰਨਾਂ ਵਿੱਚ ਕਰ ਰਹੇ ਹੈ ਨਾ, ਇਹ ਕੇਵਲ ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਿਰਪਾ ਹੈ ਕਲਾਸੀਕਲ ਰਾਗ ਦੇ ਵਿੱਚ ਰਹਿ ਕਰਕੇ, ਕਿਉਂਕਿ ਢਾਡੀਆਂ ਦੇ ਪਕੰਬਰ, ਢਾਡੀਆਂ ਦੇ ਪਤਾਮਾ ਗੁਰਪੁਰਬ ਵਾਸੀ ਗਿਆਨੀ ਸੋਹਣ ਸਿੰਘ ਜੀ ਸੀਤਲ ਉਸ ਕ ਸਟੇਜ 'ਤੇ ਕਿਆ ਕਰਦੇ ਸਨ, ਸਮਾਂ ਆਵੇਗਾ ਹੱਥਾਂ ਵਿੱਚ ਢੱਡ ਸਰੰਗੀਆਂ ਬਚਣਗੀਆਂ, ਜ਼ਰੂਰ ਰਹਿਣਗੀਆਂ, ਵੱਜਣਗੀਆਂ ਵੀ, ਪਰ ਯਾਦ ਰੱਖਿਓ ਜਿਹੜਾ ਕਲਾਸੀਕਲ ਰਾਗ ਉਹ ਖਤਮ ਹੋ ਜਾਵੇਗਾ। ਇਸੇ ਤਰ੍ਹਾਂ ਹੀ ਅੱਜ ਹੈ, ਅੱਜ ਦੇ ਜਿਹੜੇ ਨੇ ਮਾਫ ਕਰਿਆ, ਬਚਾਇਆ ਵੀ ਬੜਾ ਕੁਝ ਹੈ ਪੰਥ ਨੇ, ਪਰ ਬਹੁਤ ਆਤ ਦੇ ਵਿੱਚ ਨਾ ਤੇ ਮਿਹਨਤ ਹੀ ਹੈ ਅਤੇ ਨਾ ਅਸੀਂ ਢਾਡੀ ਕਲਾਸੀਕਲ ਰਾਗ ਨੂੰ ਹੀ ਸਾਂਭ ਸਕੇ ਹਾਂ। ਫਿਲਮਾਂ ਦੇ ਟਿਊਨਾਂ ਦੇ ਉੱਤੇ ਅਸੀਂ ਸਟੇਜਾਂ 'ਤੇ ਆਣ ਕਰਕੇ ਵਜਾਉਂਦੇ ਹਾਂ, ਸੰਗਤਾਂ ਸੁਣ ਜਾਂਦੀਆਂ ਨੇ, ਵਾਵਾ ਖੱਟ ਕੇ ਅਤੇ ਤੁਰ ਜਾਂਦੀਆਂ ਨੇ, ਪਰ ਬੇਨਤੀ ਕਰਾਂ, ਕੇਵਲ ਕੋਸ਼ਿਸ਼ ਕੀਤੀ ਹੈ ਕਿ ਉਹ ਮਹਾਨ ਢਾਡੀਆਂ ਦੇ ਪਤਾਮਾ ਗਿਆਨੀ ਸੋਹਣ ਸਿੰਘ ਜੀ ਸੀਤਲ ਨੇ ਜੋ ਕੁਝ ਪੰਥ ਦੀ ਝੋਲੀ ਵਿੱਚ ਪਾਇਆ ਹੈ, ਉਹਨੂੰ ਜਿੰਨਾ ਚਿਰ ਵੀ ਸਟੇਜਾਂ ਦੇ ਉੱਤੇ ਪੰਥ ਦੀ ਸੇਵਾ ਕਰੀਏ, ਮਰਜ਼ਾਦਾ ਵਿੱਚ ਰਹਿ ਕਰਕੇ, ਗੁਰੂ ਦੀ ਭਾਵ ਭਾਵਣੀ ਵਿੱਚ ਰਹਿ ਕਰਕੇ ਅਤੇ ਤੁਹਾਡੀ ਸੇਵਾ ਕਰ ਸਕੀਏ। ਕੇਵਲ ਇੱਕ ਹੱਲੇ ਦੀ ਵਾਰ ਹੈ, ਉਹ ਆਪ ਦੇ ਚਰਨਾਂ ਵਿੱਚ ਬੇਨਤੀ ਕਰ ਦੇਣੀ ਹੈ, ਕਿਉਂਕਿ ਸਮਾਂ ਤਕਰੀਬਨ ਬੜਾ ਸੀਮਿਤ ਜਿਹਾ ਰਹਿ ਗਿਆ ਮੇਰੇ ਕੋਲ। ਸਿੰਘ ਸਾਹਿਬ ਬਾਬਾ ਫੂਲਾ ਸਿੰਘ ਜੀ ਅਕਾਲੀ ਮਰਦਾਂ ਨੂੰ ਨਾਲ ਲਿਆਏ, ਘੋੜਿਆਂ 'ਤੇ ਸਵਾਰ ਹੋਏ ਨੇ, ਨਗਾਰੇ 'ਤੇ ਚੋਟਾਂ ਲੱਗੀਆਂ ਨੇ, ਸਤਿ ਸ੍ਰੀ ਅਕਾਲ ਦੇ ਜ਼ਕਾਰੇ ਛੱਡੇ ਨੇ, ਅੰਮ੍ਰਿਤਸਰ ਤੋਂ ਮਰਦ ਤੁਰੇ ਨੇ। ਮਾਨੋ ਕਿ ਚਾਹ ਇੰਨਾ ਕੁ ਹੈ ਜੰਗ ਦੇ ਵਿੱਚ ਲੜਨ ਮਰਨ ਦਾ, ਸ਼ਹੀਦ ਹੋਣ ਦਾ, ਕਿ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਤੇ ਪ੍ਰਵਾਨ ਹੋ ਜਾਵਾਂਗੇ। ਮੈਂ ਅਕਸਰ ਬੇਨਤੀ ਕਰਦਾ ਏ, ਬਾਕੀ ਧਰਮਾਂ ਦੇ ਲੋਕ ਜਿਹੜੇ ਨੇ ਉਹ ਕਹਿੰਦੇ ਸਾਡੇ ਕੋਲ ਆਓ, ਲਾਲਚ ਦਿੱਤੇ ਜਾਂਦੇ ਨੇ, ਤੁਹਾਨੂੰ ਜ਼ਿੰਦਗੀ ਜਿਉਣ ਦਾ ਦੱਸਾਂਗੇ, ਤੁਹਾਨੂੰ ਮਾਇਆ ਦੇਵਾਂਗੇ, ਧਨ ਦੌਲਤ ਦੇਵਾਂਗੇ, ਗੱਡੀਆਂ ਦੇਵਾਂਗੇ, ਦੱਸਾਂਗੇ ਜ਼ਿੰਦਗੀ ਕਿਵੇਂ ਬਤੀਤ ਕਰੀ ਦੀ ਹੈ। ਪਰ ਗੁਰੂ ਬਾਬਾ ਵੀ ਲਾਲਚ ਦਿੰਦਾ ਹੈ, ਬਾਕੀ ਧਰਮਾਂ ਦੇ ਲਾਲਚ ਜਿੱਦਾਂ ਲੋਕ ਦਿੰਦੇ ਨੇ, ਸਾਡਾ ਬਾਪੂ ਵੀ ਲਾਲਚ ਦਿੰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਲਾਲਚ ਦਿੰਦੇ ਨੇ, ਉਹ ਵੀ ਕਹਿੰਦੇ ਨੇ ਪਿਆਰਿਆ ਆ ਮੇਰੇ ਕੋਲ ਆ, ਮੈਂ ਤੇ ਤੇਰੇ ਕੋਲ ਇੱਕ ਗੱਲ ਯਾਦ ਰੱਖ, ਬਾਕੀ ਦੁਨੀਆਂ ਦੇ ਲਾਲਚ ਦੱਸਦੇ ਨੇ ਜਿਉਣਾ ਕਿਵੇਂ ਹੈ, ਅਤੇ ਮੇਰੇ ਕੋਲ ਆ ਮੈਂ ਤੈਨੂੰ ਦੱਸਾਂਗਾ ਮਰਨਾ ਕਿਵੇਂ ਹੈ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ ਹੋ ਸਭਣ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਕਹਿਣ ਲੱਗੇ ਜੇ ਤੇ ਇੱਕ ਪਾਸੇ ਜ਼ਿੰਦਗੀ ਹੈ ਅਤੇ ਇੱਕ ਪਾਸੇ ਮੌਤ ਹੈ, ਅਤੇ ਜੇ ਕਿਤੇ ਮੌਤ ਨੂੰ ਜਿਹੜਾ ਗੱਲ ਲਾ ਕਰਕੇ ਗੁਰੂ ਦਰਬਾਰ ਵਿੱਚ ਆ ਜਾਂਦਾ ਹੈ ਨਾ, ਉਹ ਰਹਿਮਤਾ ਪ੍ਰਾਪਤ ਕਰਦਾ ਹੈ। ਸੁਰਬੀ ਬਹਾਦਰ ਜਿਹੜੇ ਨੇ ਅੱਜ ਤੁਰੇ ਨੇ, ਇਹਨਾਂ ਨੂੰ ਜੰਗ ਵਿੱਚ ਜਾਣ ਦਾ ਛੇਤੀ ਤੋਂ ਛੇਤੀ ਮੁਲਤਾਨ ਵਿੱਚ ਪਹੁੰਚਣ ਦਾ ਚਾਅ ਹੈ। ਇਤਿਹਾਸ ਕਹਿੰਦਾ ਜਿਹੜਾ ਅੱਠਾਂ ਪੜਾਵਾਂ ਵਿੱਚ ਰਸਤਾ ਤੈਅ ਕਰਨਾ ਸੀ ਨਾ, ਚੌਵਾਂ ਪੜਾਵਾਂ ਵਿੱਚ ਕਾਲੀਆਂ ਨੇ ਰਸਤਾ ਤੈਅ ਕਰਕੇ ਮੁਲਤਾਨ ਪਹੁੰਚ ਗਏ ਨੇ। ਇੱਧਰ ਸੁਰਬੀਰ ਬਹਾਦਰ ਮੁਲਤਾਨ ਪਹੁੰਚੇ, ਜ਼ਕਾਰੇ ਛੱਡੇ ਗਏ ਨੇ, ਇੱਧਰ ਅਕਾਲੀ ਫੌਜ ਨੇ ਜ਼ਕਾਰੇ ਛੱਡੇ ਨੇ, ਤਾਂ ਦੂਸਰੇ ਪਾਸੇ ਸਿੱਖ ਸਰਦਾਰਾਂ ਨੇ, ਖਾਲਸਾ ਫੌਜਾਂ ਨੇ ਜ਼ਕਾਰੇ ਛੱਡੇ, ਜਿਉਂ ਆਇਆਂ ਕਿਹਾ। ਮੰਨੋ ਕਿ ਖਾਲਸਾ ਫੌਜਾਂ ਦੇ ਸਾਹ ਵਿੱਚ ਸਾਹ ਆ ਗਿਆ ਹੋਵੇ, ਕਈ ਦਿਨ ਹੋ ਗਏ ਨੇ, ਮਹੀਨੇ ਹੋ ਗਏ ਨੇ, ਮੁਲਤਾਨ ਦਾ ਕਿਲ੍ਹਾ ਫਤਿਹ ਨਹੀਂ ਹੋਇਆ, ਅਤੇ ਇਹ ਜਿਹੜੇ ਇਹਨਾਂ ਦੇ ਹੌਂਸਲੇ ਉਹ ਵੀ ਢੱਠੇ ਹੋਏ ਨੇ, ਪਤਾ ਨਹੀਂ ਕਦੋਂ ਹੋਵੇ, ਪਤਾ ਨਹੀਂ ਇੱਥੋਂ ਵਾਪਸ ਜਾਵਾਂਗੇ ਕਿ ਨਾ ਜਾਵਾਂਗੇ, ਅਕਾਲੀਆਂ ਨੂੰ ਤੱਕਿਆ ਏ, ਇਹਨਾਂ ਦੇ ਡੌਲੇ ਫੜਕ ਉੱਠੇ ਨੇ, ਮਰੇ ਹੋਏ ਜਿਹੜੇ ਨੇ ਫਿਰ ਸਾਜੀਤ ਹੋ ਗਏ ਨੇ, ਖੂਨ ਠੰਡਾ ਹੋਇਆ, ਉਬਾਲੇ ਖਾਧਾ ਏ, ਜਕਾਰਿਆਂ ਦੇ ਨਾਲ ਜਿਉ ਆਇਆ ਕਿਹਾ, ਸੁਨੇਹਾ ਭੇਜਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਪੁੱਤਰ ਕੰਵਰ ਖੜਕ ਸਿੰਘ ਨੇ, ਅਕਾਲੀ ਜੀ ਤੁਸੀਂ ਆ ਗਏ, ਜਿਉ ਆਇਆ, ਬੇਨਤੀ ਕਰਾਂ ਤੁਸੀਂ ਮੇਰੇ ਆਣ ਕੇ ਤੰਬੂ 'ਚ ਵਿਸ਼ਰਾਮ ਕਰੋ, ਆਓ ਇੱਥੇ ਸਾਰੇ ਬਾਕੀ ਸਰਦਾਰ ਨੇ। ਅਕਾਲੀ ਜੀ ਨੂੰ ਸੁਨੇਹਾ ਮਿਲਿਆ, ਅਕਾਲੀ ਜੀ ਨੇ ਆਪਣੇ ਘੋੜੇ ਨੂੰ ਅੱਡੀ ਲਾਈ, ਪਹੁੰਚ ਗਏ ਉੱਥੇ ਜਿੱਥੇ ਖੜਕ ਸਿੰਘ ਦਾ ਤੰਬੂ ਸੀ, ਛਾਲ ਮਾਰ ਕੇ ਘੋੜੇ ਤੋਂ ਥੱਲੇ ਉਤਰੇ, ਹੁਣ ਬਾਹਰ ਆਇਆ ਏ ਖੜਕ ਸਿੰਘ, ਉਹਨੇ ਬੜਾ ਭਾਵਨਾ ਦੇ ਨਾਲ ਹੱਥ ਜੋੜ ਕਰਕੇ ਜਿਉ ਆਇਆ ਕਿ ਆਏ, ਗੁਰੂ ਫਤਿਹ ਦੀ ਸਾਂਝ ਪਾਈਏ, ਕਿਉਂਕਿ ਅਕਾਲ ਤਖ਼ਤ ਦੇ ਜਥੇਦਾਰ ਵੀ ਹੈ ਨਾ, ਸਾਂਝ ਪਾ ਕਰਕੇ ਹੁਣ ਆਪਣੇ ਆਸਣ 'ਤੇ ਬਿਠਾਇਆ, ਬਿਠਾ ਕੇ ਪੁੱਛਿਆ, ਕਹਿਣ ਲੱਗੇ ਤੁਸੀਂ ਆ ਗਏ ਸਿੰਘ ਸਾਹਿਬ ਜੀ, ਜਿਉ ਆਇਆ, ਮੈਨੂੰ ਇਹੋ ਲੱਗਦਾ ਤੁਸੀਂ ਨਹੀਂ ਆ ਗਏ, ਮੁਲਤਾਨ ਦਾ ਕਿਲ੍ਹਾ ਫਤਿਹ ਹੋ ਗਿਆ, ਮੈਨੂੰ ਇਹ ਲੱਗਦਾ ਮੁਜ਼ੱਫਰ ਖਾਂ ਜਿਹੜਾ ਹੈ ਖਾਲਸੇ ਦੇ ਪੈਰਾਂ ਦੇ ਵਿੱਚ ਆਏ, ਤੁਸੀਂ ਆ ਗਏ, ਚਾਹ ਚੜ੍ਹ ਗਿਆ। ਜਿਉ ਆਇਆਂ ਨੂੰ ਮੈਂ ਬੇਨਤੀ ਕਰਾਂਗਾ, ਸਿੰਘ ਸਾਹਿਬ ਜੀਓ, ਤੁਸੀਂ ਬੜਾ ਲੰਬੇਰਾ ਪੈਂਡਾ ਤੈਅ ਕਰਕੇ ਆਏ, ਤੁਹਾਡੇ ਘੋੜੇ ਥੱਕ ਗਏ ਹੋਣਗੇ, ਤੁਸੀਂ ਥੱਕ ਗਏ ਹੋਗੇ, ਫੌਜਾਂ ਥੱਕ ਗਈਆਂ ਹੋਣਗੀਆਂ, ਮੈਂ ਚਾਹੁੰਦਾ ਕਿ ਅੱਜ ਰਾਤ ਤੁਸੀਂ ਆਰਾਮ ਕਰੋ, ਦਿਨ ਚੜ੍ਹਦਿਆਂ ਦੇ ਨਾਲ ਕੱਲ੍ਹ ਨੂੰ ਜਿਵੇਂ ਤੁਹਾਡਾ ਹੁਕਮ ਹੋਵੇਗਾ, ਜਿਵੇਂ ਤੁਹਾਨੂੰ ਤੁਹਾਡੀ ਰਣਨੀਤੀ ਹੋਵੇਗੀ, ਉਸ ਹਿਸਾਬ ਨਾਲ ਮੁਲਤਾਨ 'ਤੇ ਫਤਿਹ ਕਰਾਂਗੇ। ਇੰਨੀ ਗੱਲ ਕਹਿਣ ਦੀ ਡੇਰ ਸੀ, ਸਿੰਘ ਸਾਹਿਬ ਇੱਕਦਮ ਆਪਣੇ ਆਸਣ ਤੋਂ ਉੱਠੇ, ਬਾਹਰ ਆ ਗਏ। ਇਹ ਗੱਲ ਹੁਣ ਪਕੜਨ ਵਾਲੀ ਹੈ, ਮੈਂ ਅਸਕਰ ਬੇਨਤੀ ਕਰਿਆ ਕਰਦਾ ਉਹਨਾਂ, ਇਹ ਨੁਕਤੇ ਵਾਲਾ ਬਚਨ ਹੈ, ਜੇ ਸਾਡੀ ਸਮਝ ਵਿੱਚ ਆ ਜਾਵੇ ਤੇ। ਬਾਹਰ ਆਏ ਮਗਰੇ ਮਗਰੇ ਖੜਕ ਸਿੰਘ ਆ ਗਿਆ, ਬੜਾ ਗੁੱਸੇ ਦੇ ਵਿੱਚ ਆ, ਸਿੰਘ ਸਾਹਿਬ ਨੇ ਖੜਕ ਸਿੰਘ ਨੂੰ ਤੱਕਿਆ ਏ, ਉਹਨਾਂ ਦੀਆਂ ਅੱਖਾਂ ਲਾਲ ਹੋਈਆਂ ਪਈਆਂ ਨੇ, ਮੱਥੇ 'ਤੇ ਤਿਊੜੀ ਪਈ ਹੋਈ ਹੈ। ਖੜਕ ਸਿੰਘ ਕਹਿਣ ਲੱਗਾ, ਸ਼ੇਰੇ ਪੰਜਾਬ ਜੀ ਦਾ ਬੇਟਾ, ਅਕਾਲੀ ਜੀ ਮੈਂ ਤੁਹਾਡੀ ਸ਼ਾਨ ਦੇ ਖਿਲਾਫ ਕੋਈ ਅਯੋਗ ਸ਼ਬਦ ਨਹੀਂ ਵਰਤਿਆ,
मैं केवल बेनती कीतियां, फिर इन्हें गुस्से विच तुसी बाहर क्यों आ गए। उस वक्त अकाली जी ने खड़क सिंह का मोढ़ा फड़ के हिला के कह लेगा, ओ खड़क सिंह मुल्तान के किले ते की झूलता है। हैदरी झंडा झूलता सी, पछम तो आउंदी खेक के लंघ जाती सी। अधीनी गीत नाल कहन लगा, सिंह साहब जी हैदरी झंडा है, कुछ महीने पहले इत्थे की सी? कहिंदे खालसे दा पंचम फराटे मारदा सी, पर हुण हैदरी झंडा क्यों? कह लगे जदों दा मुजफ्फर खां आकी हो गए, इन्हें खालसे दा पंचम ला के उहदी जगह ते हैदरी झंडा चला दिता है, बगावत कर दिती है। तो गुरु गोबिंद सिंह महाराज के सबूत ने कहा, खड़क सिंह असि गुरु गोबिंद सिंह महाराज के पुत्र हाँ, खंडे बाटे का अमृत छके ते गुरु के रहमत के आशय के मुताबिक जिंदगी बतीत करते हैं, अणख ते गैरत नाल जीवन का ढंग गुरु गोबिंद सिंह महाराज ने दसे। किसे गैरां दे थल झंडे के थले आराम करिए, सानू गुरु ने नहीं दसिया। अज असी किन्हां दे झंडे के थले हाँ, याद रखियो, सोचना पवेगा यह सानू। कह लगे जिन्ना असी गैरां दे झंडे के थले आराम करिए, यह हो नहीं सकता। खड़क सिंह जिन्ना चिर मैं अपनी तलवार के नाल हैदरी झंडे के दो टुटे नहीं कर लेंदा, इत्थे खालसे का पंचम नहीं लहरा दिंदा, उन्ना चिर आराम नहीं करांगा। ते जिहड़ियां कौमां आराम प्रस्त हो जांदियां ना, वह दुनिया के तख्ते तो खत्म हो जांदियां ने। अज तकरीबन असी 90% आराम हो चुके हैं। इस करके याद रखियो, सिंह साहब ने यह वचन किया है, सारी रात मर्दां ने चौंकड़े लाए ने, क्योंकि ला करके बाणी का जाप किया। हुण अगला दिन चढ़िया 18 जेठ 1818। इधरों सूरज ने अपना चेहरा दिखाए, मर्द ने तैयारी की है, चलते पानी के इनान किया है, तन उत्ते बाने सजाए ने, शास्त्रा विच होकर के लस चौंकड़े मारे ने, इबादत शुरू कर दी है, सिमरन किया है। याद रखियो, जे शहीदी के मार्ग से तुरना तो इबादत तुहाडे पले होनी चाहिए है। शहादत तक पहुंचोगे जे तुहाडे कोल इबादत होवेगी। ते बैठ करके मर्दां ने सिमरन कीता है, दिन दा चढ़ा होया। दूसरे पासे मुजफ्फर खां तैयारी करता है, इधर खड़क सिंह ने आके कहा, सिंह साहब जी की हुक्म है? सिंह साहब जी ने सारियां दियां ड्यूटियां ला दित्तियां ने, केड़ा जवान केड़ा मर्द केड़ा जरनैल कित्थे जाके हमला करेगा? ते हुण आप सिंह साहब ने उत्थे हमला करना है जिथे मुजफ्फर खां ते सब तो वध सिक्खी दा नुकसान होना है। अज दे आगू बलदी दे बूथे च तुहानू देख करके आप राजगद्दियां पालदे फिरदे ने, पर ओ कौम दा जरनैल है, ओ अपना उत्थे उहने मोर्चा संभालना है जिथे पता कौम दा वध नुकसान होना, ते मैं होण नहीं देना। मैं कौम नू बचा के रखना है, कौम नू एक मुठ करके रखना है, कौम दा सत्कार भी करना है। इस करके हुण सिंह साहब जी ने ड्यूटियां मार दित्तियां, सारे पहुंच गए ने, इधर मुजफ्फर खां बलिया करन वास्ते तैयार है। इधर अकाली जी कहन लगे, खालसा जी मैं प्रण कीता है अपनी तेग दे नाल, इह हादरी झंडे दे दो टोटे शामा तक करने ने। ते याद रखो, मुजफ्फर खां च बच के नहीं जाना चाहिए। अकाली जी मार के पला के होए घोड़े तो सवार, घोड़े नूं वटी लाइए, मानो घोड़े नूं चाह चढ़ गए हुण, उन्हें दोवें पौड़ चुके परत के जमीन ते मारे ने, गर्द आकाश वल चढ़ा दित्ती है। अकाली जी तेग उछल के बाहर पई है, पत्थे विच तीर अपने बुलां ते जबान फिरदे ने, हथ च फड़िया होया नेजा बल सवार दा होए, सूरबीर बहादुर बाणी पढ़दे ने, जे श्वापर मोहे है सब कर्म ते कभू न टरो, न टरो और सौ जब जाए लड़ो, निश्चय करे अपनी जीत करो, असे को अपने ही मन को लालच हों गुड़ताओ चरो, सब आप की औदन धान बने, अत हीरन मैं तब जोंच मरु, मर्दा ने ला के नगर ते चोटा छट के सत श्री अकाल दे सकारे, मुल्तान ते हमला है। Thank you.
गुरमुखी छड़ दे लगातार लाहौरी गेट के उत्ते अग वरसाउंदी पई है।
लगातार अग वरसाउंदी है। पहाड़ पैण वाला है। अकाली जी घोड़े ते सवार होकर के अंदर जान लगे ते एकदम तोप बंद हो गई। अकाली जी ने सुनेहा भेजा, जाओ जाकर के तोप जी नूं कहो अजे पहाड़ छोटा है, असी घोड़े समेत अंदर नहीं जा सकते, होर गोले दागन की जरूरत, होर गोले जिहड़े दागे जाण। सिख सरदार ने जाकर के तोप जी नूं कहा अकाली जी वालों हुक्म है इहदे उत्ते तोप दे गोले होर दागे जाण। तोप क्यों बंद कर दित्ती गई है, तोप खामोश क्यों है? ते तोप जी कहण लगा हुण इह तोप चलणी नहीं है, इह सदा वास्ते खामोश हो गई है, बंद हो गई है। क्यों जी? कहण लगे हुण इहदा इक पहिया टुट गया ते धुरा जमीन नाल लग गया है। शेरे पंजाब ने पहला भी एक बार दी मरम्मत करवाई सी। कह लगे बदकिस्मत ही साडी है, जित साडे पैर चुमण वाली सी, ऐन मौके ते आण करके पंगियां वाली तोप सानू जवाब दे गई है, साडे नाल धोखा कर गई है। जदों ये गल पई ना, हुण सिख सरदार सोचदे कीता की जावे, पुछदे ने तोप जी नूं कोई इहदा हल, कहिंदा हल है। कोई एक सरदार अगे आवे, उह मोढे ते तोप नूं चुके ते बराबर बैलेंस बनावे, विच बरूद पावांगा, पलीते नूं अग लावांगा, ठीक निशाने ते जा करके गोला लगेगा, पहाड़ पै जावेगा। सारे सरदार अगे आउण दी तैयार ने, पर सरदार कहिंदा जिहड़ा तोप जिहड़ी सी, उह कहिंदा अगली मेरी गल सुण लो सरदारो, काले ना पाओ, जिहड़ा भी तोप दे थले आवेगा, मोढा दवेगा, धुरा तां चुकेगा, उह शहीद हो जावेगा, उह पुरजा पुरजा खत्म हो जावेगा। सिख सरदारां ने जकारे छड्डे, कहिंदा गुलाम जलानी कहिंदा मैं लागे खलोता सां, सिख सरदारां ने लड़ना शुरू कर दिता। यह नहीं कि गुरु घर मैनू पर जिहड़ा प्रधान बनाओ सरूपा नहीं मिलिया, मैं रुस के चले जाणा। साडियां लड़ाइयां दरअसल गुरुद्वारे यही है। कोई कहिंदा मैं प्रधान बनना, कोई कहिंदा सैकटरी सेवादार, कोई नहीं जी बनना चाहुंदा, गुरु का सिख कोई नहीं बनना चाहुंदा, केवल अहुदियां दा साडा रोणा जी पिया। अज तक सारे सरदार जिहड़े ने ना लड़ाई कर लई है, ये चौधरां दी लड़ाई नहीं। एक सरदार कहिंदा मोढा पहला मैं देना है, दूसरा कहिंदा नहीं नहीं मोढा मैं पहला देवांगा, क्योंकि जो आशिक है शहादत के, वो जिना छोड़ देते हैं, समझ कर तन को खिलौना फोड़ देते हैं, ना हुरों की असरत ना ताजो तखत की बालम, अगर खुदा खुदाई भी दे तो वापस मोड़ देते हैं। लड़ाई हुई, एक सरदार अगे आया, उच्चा लम्मा 6.5 फुट दा है, जवान अगे आण के कह लगा ओ सरदारो पिछे हट जाओ, मैं तुहाडा सरदार तुहाडा जरनैल है, तनखावां मैं वध लैणा है, तुहाडे तो सुख सहूलत मेरी वध है, ते जे मरन की वारी होवे ते पहला तुहानू मरां, सब तो पहला मैं मरांगा। ये पता कौन है जी? ये अमर शहीद बाबा वीर सिंह जी नुरंगाबाद वाले महापुरख, जिहड़े दस गए संत ताई हुंदी की है, उन्हां दे सत्कारयोग पिता जी बाबा सेवा सिंह, वह अगे होए कहण लगे मैं तुहाडा जरनैल हां, मैं तुहाडा सरदार, पिछे हो जाओ, सब तो पहला मोढा मैं देवांगा। मोढा दिता, बाबा सेवा सिंह ने तोप का गोला चलिया, शहीद हो गए। 17 सिंह शहीद होए ने। गुलाम जलानी कहन लगा मैं भी उस लाइन च लगा होया सा, जा करके मोढ़ा दिता धुरे दे थले, तां कीता बराबर आया। मन ने विचार की मना, सिख सरदारां दी सिख कौम की बहादुरी बड़ी वड्डी है, इन्हां दी कुरबानी बड़ी वड्डी है, जे एक कुरबानी लिखणगे हो सकदा बाकी दुनिया के लोग शक करन, पर तू जिंदा रहे क्योंकि तू इन्हां दी दास्तान लिख सके। गुलाम जलानी कहिंदा मैं धुरा थले रख दिता। सिख सरदारा ने लानतां पाईयां, तू गुरु गोबिंद सिंह महाराज का सिख है, शहाद का जाम तेरे बुलां तक आया सी, गुरु तेग बहादुर महाराज की गोदी तेनू अड़ीक नहीं पई सी, बाणे नू लाज ला दित्ती हो, तू एकदम मौत का प्याला आया छड़ दिता। उन्हें हथ बन के बेनती की, सरदारो क्यों कुछ ना वाक्य मैं सीखनी जी, मैं बहरूपियां हाँ, तो तुहाडी सारी रिपोर्ट जिहड़ी तुहाडे विच कईआं महीनियां तो रह के मैं पहुंचाउंदा, अज भी बहरूपीए सिखी दे विच है जी, अज भी साडे वर्गे दाड़े होणगे, साडे वर्गियां दस्तारां होणगियां, हथ श्री साहब होणगे ते पैरां च जाके मोदी दे बहिणगे। याद रखियो अज भी साडे विच लभणगे जो सिक्खी नूं छुरा पिछे जिहड़े ने खोपदे ने पिट्ठ दे विच, अज भी तुहानूं मिल जाणगे, पर उहनां दा जिहड़ा ना फर्क लभणा बड़ा औखा जी। सिक्खी नूं सुचेत होणा पवेगा, सानूं सुचेत होणा पवेगा। उस वक्त फिर कहण लगा, उहने धुरा रख दिता, लिख दिता अपनी कलम दे नाल, कहण लगा आखिरी चिट्ठी हो, याद रख तू सिखां नूं खत्म नहीं कर सकदा, तू सिखां नूं कदी हरा नहीं सकदा, ये कौम इदे दी है, ये मरण विच वी जिंदगी लभदी है, तो जिहड़े मरण विच जिंदगी लभदे होण उहनां नूं कोई ताकत हरा नहीं हो सकदी। फिर की सी, पाड़ पिया, सिंह साहब जी गए ने अपनी तेग दे नाल मुजफ्फर खां नूं मारे, मार करके मुजफ्फर खां मर गया, फौजां च दुहाई बच गई है, जिधर नूं किसे दा मूंह सी उधर नूं भज गए। हुण सिंह साहब ने अपनी तलवार दे नाल हैदरी झंडे दे दो टुटे किते ने, दो टुटे करके खालसे दा निशान लहरा करके जकारे गए ने, मुल्तान दा मैदान खालसे दे हाथ आ गए। ये तुहाड्यां वड्डियां दी जिहड़ी है महान अदुती शहादत,
ਤੇ ਇਹਦੇ ਵਿੱਚੋਂ ਜਿਹੜੇ ਅੱਜ ਆਪਾਂ ਦਰਬਾਰ ਸਾਹਿਬ ਤੱਕ ਦੀ ਨਾ ਜਿਹੜੀ ਸੋਨੇ ਦੀ ਸੇਵਾ ਹੋਈ ਹੈ, ਤੁਸੀਂ ਸਾਰੇ ਪੜ੍ਹੇ ਲਿਖੇ ਮੇਰੇ ਨੂੰ ਸਿਆਣੇ ਜੇ ਵਿਦਵਾਨ ਬੈਠੇ ਜੇ, ਜਦੋਂ ਅਸੀਂ ਦਰਬਾਰ ਸਾਹਿਬ ਦਰਸ਼ਨ ਦਿਦਾਰੇ ਕਰਨ ਜਾਂਦੇ ਹਾਂ ਨਾ, ਸੱਚਖੰਡ ਪ੍ਰਵੇਸ਼ ਕਰਦੇ ਤਾਂ ਸੋਨੇ ਦੇ ਪੱਤਰਿਆਂ 'ਤੇ ਲਿਖਿਆ ਹੋਇਆ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਸ ਵਕਤ ਅਕਾਲੀ ਫੂਲਾ ਸਿੰਘ ਜੀ ਨੇ ਮੁਲਤਾਨ ਦੀ ਜਿੱਤ ਦੀ ਖੁਸ਼ੀ ਵਿੱਚ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਕਹਿ ਕੇ ਅਤੇ ਫਿਰ ਇਹ ਸੇਵਾ ਲਈ ਸੀ। ਇਹ ਉਹ ਮਹਾਨ ਸ਼ਹਾਦਤ ਹੈ, ਤੁਹਾਡੇ ਵੱਡਿਆਂ ਦਾ ਇਤਿਹਾਸ ਹੈ, ਗੁਰੂ ਬਾਬਾ ਜੀ ਕਿਰਪਾ ਕਰੇ, ਕਿਉਂਕਿ ਹਮੇਸ਼ਾ ਅਸੀਂ ਚੰਗਿਆਂ ਦਿਨਾਂ ਨੂੰ ਯਾਦ ਕਰਦੇ, ਮਾੜਿਆਂ ਨੂੰ ਕੋਈ ਯਾਦ ਨਹੀਂ ਜੇ ਕਰਦਾ, ਚੰਗਿਆਂ ਨੂੰ ਯਾਦ ਕਰੀਦਾ ਹੈ ਅਤੇ ਚੰਗੇ ਦਿਨਾਂ ਨੂੰ ਯਾਦ ਕਰੀਏ ਤਾਂ ਹੋ ਸਕਦਾ ਹੈ ਗੁਰੂ ਬਾਬਾ ਕਿਰਪਾ ਕਰੇ ਅਸੀਂ ਆਪਣੇ ਘਰ 'ਚ ਆ ਜਾਈਏ ਅਤੇ ਸਾਡੇ ਚੰਗੇ ਦਿਨ ਆ ਜਾਣ। ਗੁਰੂ ਕਿਰਪਾ ਕਰੇ ਤੁਹਾਡੇ ਵੱਲੋਂ ਇਹ ਮਨਾਏ ਹੋਏ ਸਮਾਗਮ ਸਤਿਗੁਰੂ ਜੀ ਆਪਣੇ ਦਰ 'ਤੇ ਪ੍ਰਵਾਨ ਕਰਨ, ਰਹਿਮਤਾਂ ਬਖਸ਼ਿਸ਼ ਕਰਨ। ਬੜੇ ਵੱਡੇ ਉਪਰਾਲੇ ਤੁਸਾਂ ਨੇ ਕੀਤੇ ਨੇ, ਪ੍ਰਬੰਧਕ ਖਜ਼ਾਨਾ ਨੇ, ਨਗਰ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ, ਗੁਰਮੁਖਾਂ ਪਿਆਰਿਆਂ ਨੇ ਬਹੁਤ ਵੱਡਾ ਸਾਥ ਹੈ। ਗੁਰੂ ਬਾਬਾ ਜੀ ਕਿਰਪਾ ਕਰੇ, ਰਹਿਮਤ ਬਖਸ਼ਿਸ਼ ਕਰੇ, ਬੇਅੰਤ ਸੰਗਤਾਂ ਵੱਲੋਂ ਇਤਿਹਾਸ ਪੇਟ ਮਾਇਆ ਹਾਜ਼ਰ ਹੈ। ਗੁਰੂ ਸਾਹਿਬ ਜੀ ਕਿਰਪਾ ਕਰੇ, ਤੁਹਾਡੀ ਭੇਜੀ ਹੋਈ ਮਾਇਆ ਜਿਹੜੀ ਸਤਿਗੁਰੂ ਜੀ ਪ੍ਰਵਾਨ ਕਰਨ, ਆਪਣੇ ਦਰੋਂ ਕਰੋ ਨਾਮ ਦੀਆਂ ਦਾਤਾਂ, ਗੁਰਸਿੱਖੀ ਜੀਵਨ ਅੰਮ੍ਰਿਤ ਛਕੀਏ ਪਿਆਰਿਓ, ਜਿਹਨਾਂ ਅੰਮ੍ਰਿਤ ਨਾ ਛਕਿਓ ਅੰਮ੍ਰਿਤ ਛਕੋ, ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣ ਕੇ ਗੁਰੂ ਦੀ ਦੱਸੀ ਮਰਜ਼ਾਦਾ 'ਤੇ ਚੱਲੀਏ, ਆਉਣਾ ਵੀ ਸਫਲ ਅਤੇ ਫਿਰ ਜਾਣਾ ਵੀ ਸਫਲ ਹੈ, ਦੋਵੇਂ ਗੱਲਾਂ ਨੇ, ਆਉਣਾ ਵੀ ਸਫਲ ਅਤੇ ਜਾਣਾ ਵੀ ਸਫਲ ਹੈ। ਇਸ ਕਰਕੇ ਗੁਰੂ ਬਾਬਾ ਜੀ ਕਿਰਪਾ ਕਰੇ, ਮੈਨੂੰ ਫਤਿਹ ਬਖਸ਼ੋ, ਦਸ ਦਾ ਢਾਡੀ ਜੱਥਾ ਹੁਣ ਆਨੰਦ ਸਾਹਿਬ ਦਾ ਜਾਪ ਕਰੇਗਾ, ਨਾਲ ਹੀ ਮੈਂ ਬੇਨਤੀ, ਤੁਸਾਂ ਨੇ ਅਰਦਾਸ ਸ਼ਾਮਲ ਹੋਣਾ, ਸਾਡਾ ਪੰਧ ਬੜਾ ਲੰਮਾ ਹੈ, ਤੁਹਾਡੇ ਤੋਂ ਮਾਫੀ ਮੰਗਦੇ, ਅਸੀਂ ਚਾਲਾ ਮਾਰ ਜਾਣਾ, ਤੁਸਾਂ ਨੇ ਕਿਸੇ ਨੇ ਜਾਣਾ, ਇਸੇ ਤਰ੍ਹਾਂ ਹੀ ਸੱਜੇ ਰਹਿਣਾ, ਅਰਦਾਸ ਹੋਵੇਗੀ, ਗੁਰੂ ਸਾਹਿਬ ਜੀ ਆਪਣਾ ਹੁਕਮ ਸੁਣਾਉਣਗੇ, ਹੁਕਮ ਤੋਂ ਬਾਅਦ ਆਪ ਜੀਆਂ ਨੇ, ਜਦੋਂ ਸਤਿਗੁਰੂ ਜੀ ਆਪਣੇ ਅਸਣਾਂ 'ਤੇ ਜਾਣ ਫਿਰ ਤੁਸਾਂ ਨੇ ਸਾਰਿਆਂ ਨੇ ਜਾਣਾ, ਇੰਨੀਆਂ ਬੇਨਤੀਆਂ ਪ੍ਰਵਾਨ ਭੁੱਲਾਂ ਚੁੱਕਾਂ ਦੀ ਖਿਮਾ, ਆਨੰਦ ਸਾਹਿਬ ਦਾ ਜਾਪ ਕਰੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।